ਦੱਸੋ। ਮੇਰਾ ਨਾਮ ਗੁਰਮੇਲ ਕੌਰ, ਹਾਂਜੀ ਪਿੰਡ ਕਾਈ ਪ੍ਰਧਾਨ, ਪੰਜਾਬ ਖੇਤ ਮਜ਼ਦੂਰ, ਪਿੰਡ ਸਿੰਘੇ ਵਾਲਾ। ਤੁਸੀਂ ਜਿਹੜੇ ਕੰਮ ਕਰਦੇ ਹੋ ਇੱਥੇ ਪਿੰਡ ਦੇ ਵਿੱਚ, ਜਿਵੇਂ ਆਪਣੀ ਹੈ ਨਾ ਮਿਹਨਤ ਦੇ ਲਈ, ਹਾਂ ਉਸ ਦੇ ਬਾਰੇ ਤੁਸੀਂ ਦੱਸ ਦਿਓ ਜੀ। ਹਾਂਜੀ, ਵੀ ਅਸੀਂ ਜਿਹੜਾ ਕੰਮ ਕਰਦੇ ਹਾਂ ਖੇਤੀ ਦੇ ਵਿੱਚ ਕੰਮ ਕਰਦੇ ਹਾਂ, ਖੇਤ ਮਜ਼ਦੂਰ ਹਾਂ। ਅਤੇ ਜੇ ਨਰਮਾ, ਕਿਸਾਨਾਂ ਦੇ ਨਰਮਾ ਤਾਂ ਅਸੀਂ ਚਗਾਈ ਕਰਦੇ ਹਾਂ, ਜੇ ਝੋਨਾ ਤਾਂ ਅਸੀਂ ਉਹਦੀ ਲਗਾਈ ਕਰਦੇ ਹਾਂ, ਲਾਉਂਦੇ ਹਾਂ। ਅਤੇ ਕੁਛ ਪੈਸੇ ਅਸੀਂ ਕਿਸਾਨਾਂ ਤੋਂ ਵੱਧ ਫੜ ਲੈਂਦੇ ਹਾਂ ਸਾਈ 'ਤੇ, ਅਤੇ ਫਿਰ ਅਸੀਂ ਕੰਮ ਕਰਦੇ ਹਾਂ, ਆਪਦਾ ਰੁਜ਼ਗਾਰ ਤੋਰਦੇ ਹਾਂ। ਚੁੱਲ੍ਹਾ ਫੇਰ ਤਪਦਾ ਸਾਡਾ ਕਿਸਾਨੀ ਨਾਲ, ਜ਼ਮੀਨ ਨਾਲ ਜੁੜ ਕੇ। ਅਤੇ ਜਿਹੜਾ ਇਹ ਕਿਸਾਨਾਂ ਦੀ ਜ਼ਮੀਨ ਹੈ, ਇਹ ਇਕੱਲਿਆਂ ਦੀ ਨੀ, ਨਾਲ ਸਾਡੀ ਵੀ ਹੈ, ਸਾਡਾ ਵੀ ਹੱਕ ਬਣਦਾ ਹੈ। ਜ਼ਮੀਨੀ ਘੋਲ ਹੈ ਜਿਹੜਾ, ਇਹ ਸਾਡਾ ਸਾਂਝਾ ਹੈ। ਨਿਰਭਰ ਜ਼ਮੀਨ 'ਤੇ ਅਸੀਂ ਵੀ ਪਲਦੇ ਹਾਂ, ਖੇਤੀ ਕਰਦੇ ਹਾਂ। ਅਤੇ ਜਿਹੜਾ ਇਹ ਛਟੀਆਂ ਜਾਂ ਖੇਤੀ ਦੇ ਵਿੱਚੋਂ ਪੱਠੇ, ਕੋਈ ਹੋਰ ਵੀ ਸਾਡਾ ਖੇਤੀ 'ਚੋਂ ਪੈਦਾ ਹੁੰਦਾ ਹੈ, ਤੋਂ ਅਸੀਂ ਖੇਤੀ 'ਚੋਂ ਹੀ ਰੱਖਦੇ ਹਾਂ। ਖੇਤੀ 'ਤੇ ਨਿਰਭਰ ਵੱਧ ਕੰਮ ਹੈ ਸਾਡਾ। ਜੇ ਖੇਤੀ ਸਾਥੋਂ ਜਾਂਦੀ ਹੈ, ਕਿਸਾਨਾਂ ਤੋਂ ਜਾਂਦੀ ਹੈ, ਤਾਂ ਸਾਡੀ ਖੇਤੀ ਉਦੋਂ ਪਹਿਲਾਂ ਜਾਂਦੀ ਹੈ। ਅਸੀਂ ਉਦੋਂ ਪਹਿਲਾਂ, ਸਾਡੇ 'ਤੇ ਮਾਰ ਉਦੋਂ ਪਹਿਲਾਂ ਵੱਧ ਪੈਂਦੀ ਹੈ। ਅਤੇ ਜਿਹੜਾ ਵੰਡ ਪ੍ਰਣਾਲੀ ਹੈ, ਉਹ ਸਾਡੀ ਵੰਡ ਪ੍ਰਣਾਲੀ ਵੀ ਜਾਂਦੀ ਹੈ। ਜੇ ਇਹ ਕਾਨੂੰਨ ਕਾਲੇ ਲਾਗੂ ਹੁੰਦੇ ਨਾ, ਤਾਂ ਉਹਦੇ ਨਾਲ ਸਾਡੀ ਵੰਡ ਪ੍ਰਣਾਲੀ ਖਤਮ ਹੈ। ਜਦੋਂ ਸਰਕਾਰੀ ਅਦਾਰਾ ਨਾ ਰਿਹਾ, ਅਤੇ ਸਾਡੀਆਂ ਸਰਕਾਰੀ ਸਹੂਲਤਾਂ ਉਹ ਖਤਮ ਨਹੀਂ, ਸਾਡੇ ਸਕੂਲ ਖਤਮ ਨਹੀਂ। ਕਰੋਨਾ ਦੀ ਆੜ ਥੱਲੇ ਲਿਆ ਕੇ ਇਹਨਾਂ ਨੇ ਸਾਡੇ 'ਤੇ ਕਾਲੇ ਕਾਨੂੰਨ ਮੜੇ। ਸਾਡੇ ਬੱਚਿਆਂ ਦੀ ਪੜ੍ਹਾਈ, ਜਿਹੜੇ 2-4 ਅੱਖਰ ਆਉਂਦੇ ਸੀ, ਉਹ ਵੀ ਭੁੱਲ ਗਏ। ਸਾਡੇ ਕੋਲੋਂ ਬੱਚਿਆਂ ਦੀ ਪੜ੍ਹਾਈ ਖੋਈ ਗਈ, ਬਿਜਲੀ ਖੋਈਦੀ ਹੈ, ਪਾਣੀ ਖੋਈਦਾ ਹੈ। ਸਾਡੇ ਕੋਲੋਂ ਸਰਕਾਰੀ ਹਸਪਤਾਲ ਸਹੂਲਤ ਹੈ ਜਿਹੜੀ, ਉਹ ਵੀ ਖੋਈਦੀ ਹੈ। ਇਹ ਕਾਲੇ ਕਾਨੂੰਨ ਸਾਡੇ 'ਤੇ ਬਹੁਤ ਮਾੜੇ ਨੇ, ਇਕੱਲੇ ਕਿਸਾਨਾਂ 'ਤੇ ਨਹੀਂ। ਸਾਡੀ ਲੜਾਈ ਕਿਸਾਨਾਂ ਨਾਲੋਂ ਵੱਧ ਬਣਦੀ ਹੈ। ਅਸੀਂ ਇਹਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨਾ, ਸਾਡੇ ਘਰਾਂ ਦੇ ਵਿੱਚ ਜਾ ਜਾ ਕੇ ਸਮਝਾਉਣਾ, ਮੀਟਿੰਗਾਂ ਕਰਾਉਣੀਆਂ। ਤਾਂ ਸਾਡੇ ਮਜ਼ਦੂਰਾਂ ਵਿਚਾਰੇ ਭੋਲੇ ਪੰਛੀ ਨੇ, ਜਿਹੜੇ ਇਹਨਾਂ ਦੇ ਚੰਦਕ ਬੰਦੇ ਨੇ, ਉਹਨਾਂ ਦੀਆਂ ਇਹ ਗੱਲਾਂ ਆਉਂਦੀਆਂ ਨੇ ਵਿੱਚ ਵੀ ਮੋਦੀ ਜ਼ਮੀਨ ਖੋਹ ਕੇ ਕਿਸਾਨਾਂ ਤੋਂ ਮਜ਼ਦੂਰਾਂ 'ਚ ਵੰਡੂਗਾ। ਇਹ ਗੱਲ ਅਸੀਂ ਸਮਝਦੇ ਨਹੀਂ। ਅਸੀਂ ਕਹਿੰਦੇ ਹਾਂ ਵੀ ਨਹੀਂ, ਇਹ ਗੱਲ ਨਹੀਂ ਹੋ ਸਕਦੀ। ਨਹੀਂ ਜ਼ਮੀਨ ਉਹ ਵੰਡਦੇ, ਉਹਨਾਂ ਆਨੀਆਂ ਡਬਾਨੀਆਂ ਦੇ ਹਵਾਲੇ ਕਰਨੀ ਹੈ, ਅਤੇ ਸਾਡੀ ਜ਼ਿੰਦਗੀ ਇਦੋਂ ਮਾੜੀ ਹੋਣੀ ਹੈ। ਜਿਹੜੀ ਪਿੰਡ ਦੇ ਵਿੱਚ ਮਜ਼ਦੂਰਾਂ ਦੀ ਹਾਲਤ ਆ, ਉਹ ਕਿਵੇਂ ਦੀ ਹੈ? ਉਹ ਬਹੁਤ ਮਾੜੀ ਹੈ ਜੀ। ਜਦੋਂ ਝੋਨਾ ਲਾਉਂਦੇ ਆ, ਥੋੜ੍ਹਾ ਜਿਹਾ ਮਹੀਨਾ ਕੁ ਚੱਲ ਜਾਂਦਾ ਕੰਮ, ਉਦੋਂ ਹਾਲਤ ਕੁਛ ਮਾੜੀ ਮੋਟੀ, ਚੁੱਲ੍ਹਾ ਤਪਦਾ। ਅਤੇ ਜਾਂ ਨਰਮੇ ਦਾ 20 ਦਿਨ ਮਸਾਂ ਹੀ ਨਰਮਾ ਚੱਲਦਾ, ਉਦੋਂ ਵੀ ਸਾਡੀ ਹਾਲਤ ਮਾੜੀ ਹੈ। ਉਹਨਾਂ ਕੁ ਚਿਰ ਤਾਂ ਚੰਗੀ ਹੈ ਵੀ ਚੁੱਲ੍ਹਾ ਤਪਦਾ ਰਹਿੰਦਾ ਹੈ, ਕੋਈ ਰੋਜੀ ਰੋਟੀ ਚੰਗੀ ਹੋ ਜਾਂਦੀ ਹੈ। ਅਤੇ ਨਹੀਂ ਤਾਂ ਸਾਡਾ ਹਾਲਤ ਬਹੁਤ ਮਾੜੀ ਹੈ। ਹੁਣ ਘਰਾਂ 'ਚ ਬੈਠੇ ਹਾਂ, ਨਾ ਕੋਈ ਕਣਕ ਜਿਵੇਂ 2 ਰੁਪਈਆਂ ਵਾਲੀ ਹੈ, ਉਹ ਵੀ ਨਹੀਂ। 6 ਮਹੀਨਿਆਂ ਦਾ ਕਹਿ ਕੇ 10-10 ਮਹੀਨੇ ਨਹੀਂ ਦਿੰਦੇ। ਅਤੇ ਸਾਡੀ ਹਾਲਤ ਮਾੜੀ ਹੈ। ਜੇ ਨਰੇਗਾ ਦਾ ਕੰਮ ਹੈ ਤਾਂ 6 ਦਿਨ ਚੱਲਦਾ, ਉਹਦੇ ਕਿਸੇ ਨੂੰ ਪੈਸੇ ਮਿਲਦੇ ਆ, ਕਿਸੇ ਨੂੰ ਮਿਲਦੇ। ਅਤੇ ਫਿਰ ਤੁਸੀਂ ਇਹ ਜਦੋਂ ਖਤਮ ਹੋ ਜਾਂਦਾ ਤੁਹਾਡਾ ਉਹ ਨਰਮੇ ਦਾ ਜਾਂ ਨਾ ਝੋਨੇ ਦਾ, ਉਸ ਤੋਂ ਬਾਅਦ ਫਿਰ ਘਰ ਦਾ ਸਾਰਾ ਖਰਚਾ ਕਿਵੇਂ ਚਲਾਉਂਦੇ ਹੋ? ਹਾਂਜੀ, ਬਹੁਤ ਔਖਾ ਹੈ, ਬਹੁਤ ਮਜਬੂਰੀਆਂ। ਕਿਸੇ ਨੂੰ ਬਾਗਾਂ 'ਚ ਜਾਣਾ ਪੈਂਦਾ, ਉਹ ਵੀ ਬਾਗਾਂ 'ਚ ਕਿਹੜੇ ਜਾਂਦੇ ਆ, 5-4 ਬੰਦੇ ਜਾਂਦੇ ਆ, 100 ਚੋਂ 3 ਬੰਦੇ ਜਾਂਦੇ ਆ, ਤਾਂ 97 ਬੰਦੇ ਵਿਹਲੇ। ਹਾਲਤ ਬਹੁਤ ਮਾੜੀ ਹੈ। ਕਿਸੇ ਦੇ ਘਰੇ ਬੁੜ ਘਰਾਂ 'ਚ ਹੁੰਦੀ ਹੈ, ਕੰਮ ਮਿਲਦਾ ਨਹੀਂ, ਬਹੁਤ ਹੀ ਔਖਾ ਹੈ। ਹੁਣ ਸਾਰੇ ਘਰਾਂ 'ਚ ਬੈਠੇ ਆ ਲੋਕ। ਜੇ ਕਿਸੇ ਦਾ ਨਰੇਗਾ ਦਾ ਕੰਮ ਚੱਲਦਾ ਤਾਂ 5 ਦਿਨ ਚੱਲਦਾ, ਉਹਦੇ ਪੈਸੇ ਨਹੀਂ ਮਿਲਦੇ। ਹਾਲਤਾਂ ਤਾਂ ਬਹੁਤ ਮਾੜੀਆਂ ਮਜ਼ਦੂਰਾਂ ਦੀਆਂ।
उन्होंने कोई डिमांड्स रखा है इस प्रोटेस्ट में ज्वाइन करते हुए? ਮਜ਼ਦੂਰਾਂ हाँ। ਅੱਛਾ, ਤੁਸੀਂ ਕੋਈ ਇਹਨਾਂ ਕੋਲ ਮੰਗਾਂ ਰੱਖੀਆਂ ਆਪਣੀਆਂ ਜਦੋਂ ਤੁਸੀਂ ਪ੍ਰੋਟੈਸਟ ਦੇ ਵਿੱਚ ਗਏ ਉੱਥੇ ਆਪਣੀਆਂ ਜਾਂ ਮਜ਼ਦੂਰਾਂ जैसे ज़मीन की हो या ਦਿੱਲੀ ਦੇ ਵਿੱਚ हाँ दिल्ली या फिर पंजाब में? ਜਾਂ ਪੰਜਾਬ 'ਚ ਜਿਹੜੀਆਂ ਤੁਹਾਡੀਆਂ ਮੰਗਾਂ ਹਾਂਜੀ ਇਹ ਰੱਖਦੇ ਆ ਅਸੀਂ ਕਹਿੰਦੇ ਹਾਂ ਸਾਨੂੰ ਪਲਾਟ ਦਿਓ, ਅਸੀਂ ਕਹਿੰਦੇ ਹਾਂ ਸਾਨੂੰ ਆਟਾ ਦਾਲ ਮਹੀਨੇ ਦੇ ਮਹੀਨੇ ਦਿਓ, ਪਿਲਛਣਾ ਦਿਓ, ਸਰਕਾਰੀ ਸਕੂਲ ਚੱਲਦੇ ਰੱਖੋ, ਵਿੱਦਿਆ ਲੋਕਾਂ ਨੂੰ ਬੱਚਿਆਂ ਨੂੰ ਮਿਲੇ, ਇਹਨਾਂ ਨੂੰ ਕਿਤਾਬਾਂ ਮਿਲਣ, ਹਸਪਤਾਲ ਸਰਕਾਰੀ ਰਹਿਣ। ਫਿਰ ਅਸੀਂ ਇਹ ਮੰਗਾਂ ਸਾਰੀਆਂ ਰੱਖਦੇ ਹਾਂ। ਬਿਜਲੀ ਪਾਣੀ ਮੁਫਤ ਮਿਲੇ, ਇਹ ਸਾਰੀਆਂ ਮੰਗਾਂ ਅਸੀਂ ਜਦੋਂ ਧਰਨੇ ਲਾਉਨੇ ਆ ਅਸੀਂ ਰੱਖਦੇ ਹਾਂ। ਜਿੱਥੇ ਵੀ ਅਸੀਂ ਮੀਟਿੰਗਾਂ ਕਰਦੇ ਉੱਥੇ ਰੱਖਦੇ ਹਾਂ। ਸਰਕਾਰਾਂ ਦੇ ਕੰਨਾਂ ਦੇ ਵਿੱਚ ਇਹ ਗੱਲ ਨੂੰ ਪਹੁੰਚਾਉਨੇ ਆ। जो अभी नरेगा का हालत है उसको कैसे सुधारा जा सकता है? मतलब काम किस तरह का होना चाहिए सालाना? ਅੱਛਾ, ਜਿਹੜੀ ਨਰੇਗਾ ਦੀ ਹਾਲਤ ਆ ਹੁਣ ਉਹਨੂੰ ਸੁਧਾਰਿਆ ਕਿਵੇਂ ਜਾ ਸਕਦਾ ਆ ਤੇ ਜਿਹੜਾ ਕੰਮ ਆ ਸਾਰਾ ਉਹ ਕਿਵੇਂ ਦਾ ਹੋਣਾ ਚਾਹੀਦਾ ਹੈ? ਉਹ ਜੀ ਐ ਹੋਣਾ ਚਾਹੀਦਾ। ਸਾਡੀ ਮੰਗ ਤਾਂ ਇਹ ਹੈ ਵੀ ਸਾਲ ਭਰ ਕੰਮ ਮਿਲੇ, 600 ਰੁਪਇਆ ਦਿਹਾੜੀ ਮਿਲੇ ਤੇ ਉਹਦੇ ਦੌਰਾਨ ਸਾਰੇ ਪਰਿਵਾਰ ਨੂੰ ਕੰਮ ਮਿਲੇ। ਸਾਲ ਭਰ ਦੀ ਗਾਰੰਟੀ ਕਰਨ ਕੰਮ ਦੀ। ਜੇ ਇਹ ਕੰਮ ਸਾਲ ਭਰ ਸਾਰੇ ਪਰਿਵਾਰ ਨੂੰ ਦਿੱਤਾ ਜਾਵੇ ਤੇ ਉਹ ਸਾਡੇ ਲੋਕਾਂ ਦੀ ਕੁਛ ਜ਼ਿੰਦਗੀ ਮਾੜੀ ਮੋਟੀ ਠੀਕ ਹੋ ਸਕਦੀ ਹੈ। 600 ਰੁਪਇਆ ਦਿਹਾੜੀ ਦਿੱਤੀ ਜਾਵੇ। ਕੰਮ ਤਾਂ ਦਿੰਦੇ ਆ 6 ਦਿਨ, ਉਹਦੇ ਨਹੀਂ ਦਿੰਦੇ ਪੈਸੇ, ਫਿਰ ਕੰਮ ਕਰੇ ਦਾ ਫਾਇਦਾ ਕੀ ਹੈ? ਲੋਕਾਂ ਨੇ ਤਾਂ ਮਰਨਾ ਹੀ ਹੈ ਬਿਮਾਰੀਆਂ ਦੇ ਸ਼ਿਕਾਰ ਨਾਲ। ਇਹਨੂੰ ਸੁਧਾਰਿਆ ਕਿਵੇਂ ਜਾ ਸਕਦਾ? ਸੰਧਾਰਿਆ ਜੀ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ, ਕਰਨ ਤੇ ਲੱਗੇ ਵੀ ਆ, ਇਕੱਠ ਹੋਣ, ਇਹਨਾਂ ਦੀਆਂ ਧੌਣ ਤੇ ਗੋਡਾ ਰੱਖਿਆ ਜਾਵੇ, ਫਿਰ ਇਹ ਸੰਧਾਰਿਆ ਜਾਊਗਾ। ਹੁਣ ਤਾਂ ਇਹ ਸੰਧਾਰਦੇ ਨਹੀਂ, ਲੋਕਾਂ ਨੂੰ ਤਾਂ ਭੁੱਖਮਰੀ ਦੇ ਸ਼ਿਕਾਰ ਕੀਤੇ ਹੋਏ ਆ, ਕਿਸਾਨਾਂ ਨੂੰ ਵੀ ਕੀਤੇ ਆ, ਮਜ਼ਦੂਰਾਂ ਨੂੰ ਵੀ ਕੀਤੇ। ਸਾਡੇ ਨਾਲ ਤਾਂ ਬਹੁਤ ਵੱਡੀ ਦੁਸ਼ਮਣੀ ਹੈ ਇਹਨਾਂ ਦੀ। जो और दलित महिलाएं हैं या दलित परिवार हैं इस गांव में या आसपास, उनके घरों का हालत क्या है? जैसे उनमें टॉयलेट की सुविधा बनाई गई है या नहीं, घर पक्का है या नहीं? ਜਿਹੜੇ ਦਲਿਤ ਪਰਿਵਾਰ ਹੈ ਇਸ ਪਿੰਡ ਦੇ ਜਾਂ ਆਸ-ਪਾਸ ਪਿੰਡਾਂ ਦੇ, ਉਹਨਾਂ ਦੇ ਜਿਹੜੇ ਘਰ ਆ ਉਹਨਾਂ ਦੀ ਹਾਲਤ ਕਿਵੇਂ ਦੀ ਹੈ? ਜਿਵੇਂ ਬਾਥਰੂਮ ਆ ਜਾਂ ਟਾਇਲਟ ਹੈ ਨਾ, या घर पक्का ਹਾਂ, कच्चा घर? ਮਕਾਨ ਦੀ ਹਾਂਜੀ ਹਾਂ, ਉਹ ਜਿਹੜੇ ਬਾਥਰੂਮ ਹੈ ਛੋਟੇ ਛੋਟੇ ਘਰ ਨੇ, ਛੋਟੇ ਛੋਟੇ ਘਰਾਂ ਦੇ ਵਿੱਚ ਕਿਸੇ ਦੇ ਬਾਥਰੂਮ ਹੈ, ਕਿਸੇ ਦੇ ਹੈ ਨਹੀਂ, ਕਿਸੇ ਦੇ ਕੱਚਾ ਹੈ, ਕਿਸੇ ਦੇ ਕੋਈ ਮਾੜਾ ਮੋਟਾ ਜੇ ਕੋਈ ਨੌਕਰੀ ਨਾਕਰੀ ਤੇ ਲੱਗਿਆ ਜਾਂ ਕੋਈ ਹੋਰ ਕੋਈ ਤਨਖਾਹ ਤਨਖੂ ਮਾੜੀ ਮੋਟੀ ਤੇ ਲੱਗਿਆ ਹੈ, ਉਹਦਾ ਤਾਂ ਮਾੜਾ ਮੋਟਾ ਠੀਕ ਹੈ। ਨਹੀਂ ਸਾਡੇ ਦਲਿਤਾਂ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ। ਬਾਥਰੂਮ ਨੂੰ ਵੀ ਘਰ ਭੀੜੇ, ਜਿਵੇਂ ਹੁਣ 5 ਪਰਿਵਾਰ ਇੱਕ ਘੁਰਨਿਆਂ 'ਚ ਰਹਿੰਦੇ ਨੇ, ਕੋਈ ਰਿਸ਼ਤੇਦਾਰ ਭਾਉਣ ਨੂੰ ਜਗ੍ਹਾ ਨਹੀਂ ਜਾਂ ਕੋਈ ਵੱਖਰੇ ਪੈਣ ਨੂੰ ਜਗ੍ਹਾ ਨਹੀਂ, ਸਾਰੇ ਇਕੱਠਿਆਂ ਨਹੀਂ ਪੈਣਾ। ਇਹ ਹਾਲਤ ਸਾਡੇ ਮਜ਼ਦੂਰਾਂ ਦੀ। ਉਹਨਾਂ ਦੇ ਕੋਈ ਪਸ਼ੂ ਬੱਕਰੀ ਰੇੜਾ ਹੈ, ਉਹ ਵੀ ਉਹਨਾਂ ਦੇ ਮੰਜੇ ਦੇ ਨਾਲ ਹੀ ਹੁੰਦਾ। ਉਹਨਾਂ ਦੀ ਇਹ ਜੀ ਹਾਲਤ ਹੈ। ਇਹੋ ਜਿਹੀ ਹਾਲਤ। क्या जो 1/3 लैंड जो पंचायत का होता है क्या वो इन्हें मिला हुआ है या नहीं मिला हुआ है? ਜਿਹੜਾ ਪੰਚਾਇਤੀ ਜ਼ਮੀਨ ਜੋ ਤੀਜਾ ਹਿੱਸਾ ਦਲਿਤਾਂ ਦਾ ਹੁੰਦਾ ਆ, ਹਾਂਜੀ। ਉਹ ਤੁਹਾਨੂੰ ਮਿਲਿਆ ਹੋਇਆ ਜਾਂ ਨਹੀਂ ਮਿਲਿਆ? या किसी और के नाम? ਅਸੀਂ ਜੀ ਸੰਘਰਸ਼ ਲੜਦੇ ਆਂ। ਸਾਡੇ ਜ਼ਮੀਨ ਇੱਥੇ ਪਈ ਹੈ। ਜਿਹੜੇ ਵੋਟ ਪਾਲਟੀਆਂ ਵਾਲੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਲੋਕਾਂ ਨੂੰ ਮਾੜੇ ਮੋਟੇ ਘਰ ਵੋਟ ਪਾਲਟੀਆਂ ਵਾਲਿਆਂ ਨੇ ਪੱਖਪਾਤ ਕੀਤੇ ਨੇ ਤੇ ਨਹੀਂ ਜ਼ਮੀਨ ਉਵੇਂ ਪਈ ਹੈ। ਸੰਘਰਸ਼ ਲੜਦੇ ਆਂ, ਹਾਲੇ ਪਲਾਟ ਨਹੀਂ ਵੰਡੇ। ਜਿਹੜਾ ਮੰਗ ਹੈ ਸਾਡੀ। ਜਿਹੜਾ ਉਹ ਤੀਜਾ ਹਿੱਸਾ ਹੁੰਦਾ ਆ, ਉਹ ਨਹੀਂ ਉਹ ਨਹੀਂ ਮਿਲਦਾ। ਨਹੀਂ, ਉਹ ਨਹੀਂ। ਜਿਹੜਾ ਤੀਜਾ ਹਿੱਸਾ ਹੁੰਦਾ, ਅਸੀਂ ਜਦੋਂ ਸਾਡੇ ਪ੍ਰਧਾਨ ਪਹਿਲਾਂ ਸੀਗੇ ਨਾਨਕ, ਉਹਨੇ ਗੱਲ ਧਰੀ ਸੀ ਵੀ ਸਾਨੂੰ ਜੀ ਤੀਜਾ ਹਿੱਸਾ ਇਹਦੇ ਵਿੱਚੋਂ ਸਾਡਾ ਮਜ਼ਦੂਰਾਂ ਦਾ ਹੱਕ ਬਣਦਾ ਤੇ ਸਾਨੂੰ ਦਿੱਤਾ ਜਾਵੇ। ਹਾਂਜੀ ਹਾਂਜੀ। ਉਦੋਂ ਇਹਨਾਂ ਨੇ ਕਿਹਾ ਵੀ ਅਸੀਂ ਤੀਜਾ ਹਿੱਸਾ ਤਾਂ ਨਹੀਂ, ਅਸੀਂ ਤੁਹਾਨੂੰ ਵੀ ਉਹ ਨਲਕੇ ਲਵਾ ਦਾਂਗੇ, ਐਂ ਕਰ ਦਾਂਗੇ। ਇੱਕ ਵਾਰੀ ਨਲਕੇ ਉਹ ਵੀ ਇੱਥੇ ਜਦੋਂ ਸਾਨੂੰ ਦਿੱਤੇ ਨੇ ਵੀ ਜਾਣੀ ਕਿ ਇੱਕ ਗਲੀ 'ਚ 15 20 ਘਰਾਂ ਨੂੰ ਤੇ ਦੇ 5-7 ਨਲਕੇ ਲਵਾ ਦੇ ਵੀ। ਉਹ ਤੋਂ ਬਾਅਦ ਫਿਰ ਉਹਦੀ ਮੌਤ ਹੋ ਗਈ ਸੀਗੀ ਵੀ ਫਿਰ ਇਹਨਾਂ ਨੇ ਕੁਝ ਨਹੀਂ ਦਿੱਤਾ ਸਾਨੂੰ ਉਹਦੇ ਵਿੱਚੋਂ ਵੀ, ਨਾ ਹੀ ਉਹਦੇ ਵਿੱਚੋਂ ਕੁਝ ਦਿੱਤਾ ਹੈਗਾ। ਤੇ ਜਿਹੜੇ ਕਈ ਘਰ ਤਾਂ ਇਹੋ ਜਿਹੇ ਆ ਜੇ ਦੇਖੇ ਜਾਣ
ਵੀ ਜਿਨ੍ਹਾਂ ਦੀ ਏਡੀ ਬੁਰੀ ਹਾਲਤ ਆ, 2.5 ਮਰਲਿਆਂ 'ਚ ਆ ਹੁਣ ਸਾਡੀ ਨਿਗਾਹ 'ਚ ਆ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ 3 ਪਰਿਵਾਰ ਆ, ਉਹਨਾਂ ਦੇ 2 ਮੁੰਡੇ ਵਿਆਹੇ ਆ ਤੇ ਆਪ ਆ ਉਹ, ਤੇ ਉਹਦੇ ਵਿੱਚ ਹੀ ਤਾਂ ਨਹਾਉਣ ਵਾਲਾ, ਵਿੱਚ ਹੀ ਉਹਦੇ ਬਾਥਰੂਮ, ਵਿੱਚ ਹੀ ਉਹਦੇ ਰਸੋਈ ਤੇ ਵਿੱਚ ਹੀ ਉਹਦੇ 2 ਕਮਰੇ ਤੇ ਸਾਰਾ ਪਰਿਵਾਰ ਤੇ ਇੰਨਾ ਕੀ ਵਿਹੜਾ। ਇਹੋ ਜਿਹੇ ਹਾਲਤ ਹੈਗੇ ਆ ਲੋਕਾਂ ਦੇ, ਬੁਰੀ ਹਾਲਤ ਆ। ਜੀ ਡਾਉਣ ਨੂੰ ਵੀ ਥਾਂ ਨਹੀਂ, ਮੰਜੀ ਡਾਉਣ ਨੂੰ ਥਾਂ ਨਹੀਂ ਰਿਸ਼ਤੇਦਾਰ ਆ ਜੇ ਤਾਂ, ਤੇ ਕਈਆਂ ਦੇ ਹੈ ਹੀ ਨਹੀਂਗਾ। ਬੁੜੀਆਂ ਤਾਂ ਮੰਜੇ ਟੇਢੇ ਕਰਕੇ ਨਹਾ ਲੈਂਦੀਆਂ, ਬੰਦੇ ਬਾਹਰ ਨੂੰ ਵਗ ਜਾਂਦੇ ਉਦੋਂ ਨਹਾ ਲੈਂਦੀਆਂ। ਇਹੋ ਜਿਹੀ ਹਾਲਤ ਬਹੁਤ ਮਾੜੀ ਆ ਘਰਾਂ ਦੀ ਜੀ। ਤੇ ਅਸੀਂ ਮੰਗ ਪੱਤਰ ਦਿੰਦੇ ਰਹੇ ਆ, ਜਿਹਦੇ ਤੋਂ ਅਸੀਂ ਲੜਨ ਲੱਗੇ ਆ, ਇਹ ਲੜਾਈ ਜੰਗ ਲੜਨ ਲੱਗੇ ਆ। ਜਥੇਬੰਦੀ ਬਣੀ ਆ, ਪਹਿਲਾਂ ਸਾਨੂੰ ਉਸਰਨੀ ਨਹੀਂ ਦਿੰਦੇ ਸੀ ਜਥੇਬੰਦੀ। ਜਦੋਂ ਉਸਰਦੀ ਸੀਗੀ ਉਦੋਂ ਸਾਡੇ ਤੇ ਜ਼ਬਰ ਬਹੁਤ ਜ਼ਿਆਦਾ ਕੀਤੇ ਨਾ, ਵੀ ਮਰੋੜੇ ਬਣਦੇ ਰਹੇ ਆ ਰਾਹਾਂ 'ਚ। ਉਹ ਸੰਘਰਸ਼ ਨੇ ਲੰਘ ਕੇ ਉਦੋਂ ਬਾਅਦ ਜਦੋਂ ਉਸਰੀ ਆ ਜਥੇਬੰਦੀ, ਅਸੀਂ ਮੰਗ ਪੱਤਰ ਦਿੰਦੇ ਰਹੇ ਆ, ਪਰ ਸਾਡੇ ਨਹੀਂ ਪਤਾ ਸਾਨੂੰ ਵੀ ਗਾਹਾਂ ਅਪਣਾਉਂਦੇ ਸੀ ਕਿ ਨਹੀਂ ਅਪਣਾਉਂਦੇ ਸੀ ਸਾਡੇ ਮੰਗ ਪੱਤਰ। ਅਸੀਂ ਕਹਿੰਦੇ ਸੀ ਵੀ ਸਾਡੇ ਜਿਹੜੇ ਹੱਕ ਬਣਦੇ ਆ ਉਹ ਸਾਨੂੰ ਦਿਓ, ਜਿਹੜੇ ਮਜ਼ਦੂਰਾਂ ਦੇ ਹੱਕ ਆ, ਨਰੇਗਾ ਦਾ ਕੰਮ ਆ, ਚੱਲ ਸਾਨੂੰ ਤੁਸੀਂ 90 ਦਿਨ ਹੀ ਕਹਿੰਦੇ ਹੋ, ਪੂਰਾ 90 ਦਿਨ ਹੀ ਦੇ ਦਿਓ ਵੀ ਸਾਡੀ ਕੋਈ ਹਾਲਤ ਸੁਧਰ ਜੇ। ਪਰ ਇਹ 90 ਦਿਨ ਵੀ ਨਹੀਂ ਦਿੰਦੇ। ਕਿਸੇ ਨੂੰ ਤਾਂ ਆਖ ਦਿੰਦੇ ਆ ਤੁਹਾਡਾ ਮਸਟਾਲ 'ਚ ਨਾਂ ਨਹੀਂ ਆਇਆ, ਤੁਸੀਂ ਅਰਜੀ ਨਹੀਂ ਭਰੀਗੀ। ਵੀ ਜਿਹੜਾ ਬੰਦਾ ਬਾਹਰ ਅੰਦਰ ਗਿਆ ਹੁੰਦਾ, ਅਰਜ਼ੀਆਂ ਭਰਦੇ ਆ, ਉਹ ਰਹਿ ਜਾਂਦਾ ਵੀ ਉਹਨੂੰ ਕੰਮ ਤੇ ਨਹੀਂ ਲਾਇਆ ਜਾਂਦਾ, ਜਾਂ ਇਹਦਾ ਨਾਂ ਨਹੀਂ ਆਇਆ, ਇਹਨੂੰ ਨਹੀਂ ਲਾਉਣਾ, ਇਹਦਾ ਵੇਖੀ ਨਾ ਇਹਦੇ 'ਚ ਉਹ ਨੀਗਾ ਵੀ ਕੋਈ ਦੂਜਾ ਬੰਦਾ ਨਹੀਂ ਆ ਸਕਦਾ ਪਰਿਵਾਰ 'ਚੋਂ ਹੋਰ ਬੰਦਾ, ਵੀ ਇਹ ਸ਼ਰਤਾਂ ਰੱਖ ਕੇ ਤੇ ਕੱਢ ਦਿੰਦੇ ਨੇ। ਤੇ ਸਾਡੀ ਹਾਲਤ ਜਿਹੜੀ ਹੈਗੀ ਆ, ਸਾਨੂੰ 1-1.5 ਮਹੀਨਾ ਤਾਂ ਨਰਮੇ ਦਾ ਕੰਮ ਮਿਲਦਾ, 1-1.5 ਮਹੀਨਾ ਸਾਨੂੰ ਝੋਨੇ ਦਾ ਕੰਮ ਮਿਲਦਾ। ਪੁੱਛ ਕੇ ਜਾਂਦੇ ਆ, ਉਹ ਵੀ ਸਾਨੂੰ ਕਈਆਂ ਨੂੰ ਮਿਲ ਜਾਂਦਾ ਕੰਮ, ਉਹਦੇ ਵਿੱਚੋਂ ਕਈ ਰਹਿ ਹੀ ਜਾਂਦੇ। ਕਈਆਂ ਨੂੰ ਮਿਲ ਜਾਂਦਾ, ਕਈ ਬਾਹਰ ਵਗ ਜਾਂਦੇ ਆ, ਜੋ ਇੱਥੇ ਕੰਮ ਨਹੀਂ ਪਿੰਡਾਂ ਮਿਲਦਾ 'ਚੋਂ ਬਾਹਰ ਜਾ ਕੇ ਹਾਂ ਕਰਦੇ ਆ। ਬਾਹਰ ਜਾਂਦੇ ਆ ਫਿਰ। ਤੇ ਉਹਦੇ ਵਿੱਚ ਵੀ ਫਿਰ ਜਦੋਂ ਜਨਤਾ ਇੰਨੀ ਆ ਤਾਂ ਫਿਰ ਉਹ ਅਗਲੇ ਵੇਖ ਲੈਂਦੇ ਨਾ ਵੀ ਭਾਈ ਇੰਨਾ ਕੀ ਇਹਨਾਂ ਨੂੰ। ਨਰੇਗਾ ਦਾ ਕੰਮ ਵੀ ਸਾਡਾ ਇਹ ਆ ਵੀ ਜੇ ਸਾਡਾ ਨਾ ਕੰਮ ਦੇਣ ਉਹ, ਤਾਂ ਸਾਡਾ ਰੁਜ਼ਗਾਰ ਭੱਟਾ ਮਿਲਣਾ ਚਾਹੀਦਾ। ਉਹ ਇਹ ਅਸੀਂ ਮੰਗ ਰੱਖਦੇ ਮੰਗਾ ਸਾਡੀ ਇਹ। ਪਰ ਇਹ ਤਾਂ ਉਹ ਵੀ ਨਹੀਂ ਦਿੰਦੇ, ਜਿਹੜਾ ਸਾਡਾ 90 ਦਿਨ ਦਾ ਉਹ ਵੀ ਨਹੀਂ ਦਿੰਦੇ। ਜਿਹੜਾ ਕੀਤਾ ਕੰਮ ਉਹ ਹੀ ਨਹੀਂ ਦਿੰਦੇ। ਤੇ ਉਹਦੇ ਵਿੱਚੋਂ ਵੀ ਜੇ ਲਾ ਦਿੰਨੇ ਆ, ਜੇ ਤਾਂ ਸਿਆਲ ਦਾ ਮਹੀਨਾ ਜਿਵੇਂ ਹੁਣ ਧੁੰਦਾਂ ਪੈਂਦੀਆਂ ਜਾਂ ਛੱਪੜਾਂ 'ਚ ਦੇਣਗੇ, ਜਾਂ ਗਲੀਆਂ ਨਾਲੀਆਂ ਦਾ ਕਢਾਉਣਗੇ ਪੱਖ ਵਾਲਿਆਂ ਨੂੰ ਕੰਮ ਦੇ ਤੇ ਉਹ ਸਮਰਾ ਲੈਂਦੇ ਨੇ। ਤੇ ਉਹਦੇ ਵਿੱਚੋਂ ਵੀ ਕਈਆਂ ਦੇ ਪੈਸੇ ਨਹੀਂ ਆਉਂਦੇ। ਇਹਦਾ ਤਾਂ ਵੀ ਆਹ ਕੰਪਿਊਟਰ ਨਹੀਂ ਚੱਕਦਾਗਾ, ਇਹਦਾ ਗੂਠਾ ਨਹੀਂ ਲੱਗਦਾਗਾ। ਹੁਣ ਕੰਮਾਂ ਧੰਦਿਆਂ ਵਾਲੇ ਗੂਠੇ ਤਾਂ ਐਂ ਘਸੇ ਪਏ ਆ, ਤੇ ਆਖ ਦਿੰਦੇ ਇਹਦਾ ਤਾਂ ਗੂਠਾ ਹੀ ਨਹੀਂ ਲੱਗਿਆ ਤੇ ਪੈਸੇ ਨਹੀਂ ਆਏਗੇ। ਝੋਨਿਆਂ ਵੇਲੇ ਮਸ਼ੀਨ ਨਹੀਂ ਚੱਕਦੀਗੀ। ਝੋਨਿਆਂ ਵੇਲੇ 15 ਦਿਨ ਮਹੀਨਾ ਕੰਮ ਚੱਲਦਾ, 15 ਦਿਨ ਵਿਚਾਰੇ ਲਾਉਂਦੇ ਆ, ਉਹਦੇ ਬਾਅਦ ਕੁਛ ਪਹਿਲਾਂ ਲੈ ਕੇ ਖਾ ਲੈਨੇ ਆ। ਨਰਮਿਆਂ ਵੇਲੇ ਵੀ ਸਾਨੂੰ ਦੇ ਦਿਓ, ਅਸੀਂ ਫੇਰ ਕਟਾ ਦਾਂਗੇ। ਕੁਛ ਉੱਤੂ ਦਾ ਵੱਜਦਾ ਸੁਰਤ ਦਾ, ਕੁਛ ਪਾਣੀ ਦਾ ਵੱਜਦਾ, ਅੱਧੇ ਤੂਤ ਬਿਮਾਰ ਹੋ ਜਾਂਦੇ ਵਿਚਾਰੇ, ਉਹ ਜਿਹੜੇ ਕਮਾਉਂਦੇ ਆ ਚਾਰ ਉਹਨਾਂ ਤੇ ਲੱਗ ਜਾਂਦੇ ਆ। 15-20 ਦਿਨ ਝੋਨਾ ਲਾਉਣੇ ਆ ਉਦੋਂ ਤੇ ਅਸੀਂ। ਨਰਮਾ ਵੀ ਮਹੀਨਾ ਕੁ ਮਹੀਨਾ ਚੱਲਦਾ, ਕੁ ਨਰਮਾ ਚੱਲਦਾ ਹੈਗਾ। ਉਹ ਵੀ ਪਹਿਲਾਂ ਲੈ ਕੇ ਖਾਦੇ ਹੁੰਦੇ ਆ, ਖਾਣੇ ਹੁਣ ਬਹੁਤ ਜ਼ਿਆਦਾ ਬੁਰੀ ਹਾਲਤ ਆ। ਹੁਣ ਇਦੋਂ ਬਾਅਦ ਕਿੰਨੂਆਂ ਦਾ ਇਹ ਚੱਲੂਗਾ। ਜਿਹੜਾ ਹੁਣ 2 ਮਹੀਨੇ ਕੱਢਣੇ ਆ, ਜਿਹੜੇ ਬੜੀ ਮੁਸ਼ਕਲ ਦੇ ਹੁੰਦੇ ਆ। ਉਹਦੇ ਤੇ ਵੀ ਕਿੰਨੂਆਂ ਤੇ ਵੀ ਆਖਣਗੇ ਕੁੜੀਆਂ ਹੁਣ ਨੌਜਵਾਨ, ਤੇ ਸਾਡੇ ਵਰਗੀਆਂ ਤਾਂ ਲਾਉਂਦੇ ਹੀ ਨਹੀਂ, ਵੀ ਤੇ ਬੂਝਿਆ ਤੇ ਨਹੀਂ ਚੜਿਆ ਜਾਂਦਾ ਹੈ, ਸਾਡੇ ਵਰਗਿਆਂ ਤੇ ਪੁੱਛਦੇ ਨਹੀਂ। ਹੁਣ ਕੁੜੀਆਂ ਕਿੱਥੋਂ ਲਿਆਈਆਂ ਸੀ। ऐसा होता है कि जो वेज एक पुरुष को मिलता है, क्या वो सेम वेज महिला को भी मिलता है? ਜਿਹੜੀ ਦਿਹਾੜੀ ਮਤਲਬ ਬੰਦਿਆਂ ਨੂੰ ਮਿਲਦੀ ਹੈ ਉਹਦੇ ਬਰਾਬਰ ਹੀ ਤੁਹਾਨੂੰ ਮਿਲਦੀ ਹੈ ਜਾਂ ਨਹੀਂ ਬਰਾਬਰ ਨਹੀਂ ਜੀ ਮਿਲਦੀ ਬਰਾਬਰ ਸਾਨੂੰ, ਨਹੀਂ ਮਿਲਦੀ, ਘੱਟ ਮਿਲਦੀ। ਘੱਟ ਮਿਲਦੀ ਹੈ ਦਿਹਾੜੀ ਸਾਨੂੰ। ऐसा क्यों? 200 ਮਿਲਦੀ ਹੈ ਜੇ ਤੈਨੂੰ 200 क्यों? काम में डिफरेंस है या ਇਦਾਂ ਕਿਉਂ ਮਤਲਬ ਹੁੰਦਾ ਆ? ਤੁਸੀਂ ਮਤਲਬ ਬਰਾਬਰ ਕਰਦੇ ਹੋ? ਕੰਮ ਦਾ ਜੀ ਬਰਾਬਰ ਕਰਦੇ ਆ, ਉਹ ਇਹਦੇ ਤੇ ਵੀ ਘੱਟ ਬੰਦਾ ਤਾਂ ਹਜੇ ਬੀੜੀ ਬੱਤੀ ਪੀਣ ਲੱਗ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਬੰਦੇ ਆ, ਕੰਮ ਬੰਦਿਆਂ ਨੂੰ ਮਿਲਦਾ ਹੀ ਨਹੀਂ, ਮਿਲਦਾ ਹੀ ਔਰਤਾਂ ਨੂੰ। ਔਰਤਾਂ ਨੂੰ ਕੰਮ ਦਿੰਦੇ ਆ, ਬੰਦਿਆਂ ਨੂੰ ਤਾਂ ਦਿੰਦੇ ਹੀ ਨਹੀਂ। ਉਹ 200 ਦਿਹਾੜੀ ਤੋਂ 200 ਦਿਹਾੜੀ ਉਹਨਾਂ ਘੱਟ ਦਿਹਾੜੀ ਲੈਂਦੇ ਆ। ਰੋਟੀ ਪਾਣੀ ਖਾਣੇ ਆ 200 ਰੁਪਏ ਇਸ ਟਾਈਮ 150 ਚਾਹ ਪਾਣੀ ਸਿਆਲਾਂ 'ਚ ਹੁਣ ਬਾਗਾਂ ਤੇ ਜਾਂਦੀਆਂ 130 140 ਔਰਤ ਨੂੰ ਕੰਮ ਮਿਲਦਾ ਨਹੀਂ, ਮਿਲਦਾ ਨਹੀਂ। ਮਰਦ ਘਰੇ ਬੈਠੇ ਆ। ਵੀ ਔਰਤਾਂ ਨੂੰ ਕਿਉਂ ਨਹੀਂ ਮਿਲਦਾ? ਇਹ ਸਰਕਾਰਾਂ ਜਿਹੜੀਆਂ, ਅਸੀਂ ਸਰਕਾਰਾਂ ਨੂੰ ਆਨੇ ਆ, ਇਹ ਸਰਕਾਰਾਂ ਦੀ ਦੇਣ ਹੈ ਸਾਰੀ ਜੋ ਸਾਡੇ ਤੇ। ਅਸੀਂ ਤਾਂ ਹੀ ਆਦੇ ਵੀ ਅਸੀਂ ਸਰਕਾਰਾਂ ਨਹੀਂ ਬਣਾਉਂਦੇ। ਅਸੀਂ ਆਪਦੀ ਲੜਾਈ ਲੈ ਗਏ, ਆਪ ਦਾ ਰਾਜ ਕਿਵੇਂ ਲਿਆਉਣਾ। ਕਿਸਾਨ ਮਜ਼ਦੂਰ ਮੁਲਾਜ਼ਮ ਜੋ ਸਾਡੇ ਭੈਣ ਭਰਾ ਮਿਹਨਤ ਕਰਨ ਵਾਲੇ ਆ, ਆਪਦੀ ਕਾਸ਼ਤ ਵੀ ਉਹਨਾਂ ਦਾ ਰਾਜ ਹੋਵੇ।
ਤਾਂ ਲਿਆਉਂਦੇ ਆ। ਜ਼ਮੀਨ 'ਚ ਅਸੀਂ ਵੰਡਾਏ ਆ ਤੀਜਾ ਹਿੱਸਾ, ਪਲਾਟ ਦਿੱਤੇ ਆ ਲੋਕਾਂ ਨੂੰ, ਵੰਡਾਏ ਆ, ਪਰ ਇਹ ਜਥੇਬੰਦੀ ਦੇ ਮਜ਼ਦੂਰ ਕਿਸਾਨ ਰਲ ਕੇ ਜ਼ੋਰ ਤੇ ਵੰਡਾਏ ਆ। 300 ਪਲਾਟ ਵੰਡਾਇਆ ਹੈ 2 ਵਾਰੀ ਅਸੀਂ, ਇਹ ਘਰਾਂ ਨੂੰ ਦਿੱਤੇ ਆ। ਉਹ ਦਿੱਤੇ ਕਿਵੇਂ ਆ? ਤੇ ਉਹ ਜਿਹੜੇ ਸਾਡੇ ਇੱਥੇ ਵੋਟ ਪਾਰਟੀਆਂ ਵਾਲੇ ਆ, ਸਰਕਾਰੀ ਬਣਦੇ ਥੱਲੇ ਪਹਿਲਾ ਪੌੜਾ ਡੰਡੀ ਜਿਹੜੀ ਨਾ ਪੌੜੀ ਦਾ ਇਹ ਪੰਚਾਇਤ ਹੁੰਦੀ ਹੈ, ਸਰਪੰਚ ਆ, ਉਹ ਫਿਰ ਆਪਦੇ ਬੁਲਾਵੇਂ 'ਚ ਲਿਆਉਂਦਾ। ਉਹ ਜਦੋਂ ਬੁਲਾਵੇਂ 'ਚ ਲਿਆਉਂਦਾ ਉਹ ਫਿਰ ਸਾਡੇ ਵਰਗਿਆਂ ਨੂੰ, ਜਿਹੜੇ ਅਸੀਂ ਜਥੇਬੰਦੀ ਤੁਰਦੇ ਸਾਡੇ ਵਰਗਿਆਂ ਨੂੰ ਕੋਈ ਸਹੂਲਤ ਨਹੀਂ ਮਿਲਣ ਦਿੰਦੇ। ਫਿਰ ਆਪਦੀ ਮਰਜ਼ੀ ਕਿਉਂ? ਨਾਲ ਹੀ ਥੱਲੇ ਆ ਕੇ ਅਸੀਂ ਮੰਗ ਸਾਡੀ ਹੁੰਦੀ ਹੈ, ਅਸੀਂ ਲੜਾਈ ਦਿੰਨੇ ਆ, ਧਰਨੇ ਲਾਉਨੇ ਆ, ਮੁਜ਼ਾਹਰੇ ਲਾਉਨੇ ਆ, ਦਫ਼ਤਰਾਂ ਅੱਗੇ ਜਾ ਕੇ ਬਹਿੰਦੇ ਆ, ਮੰਗ ਹੁੰਦੀ ਹੈ। ਫਿਰ ਥੱਲੇ ਦੇਣ ਸਰਪੰਚਾਂ ਦੀ ਹੁੰਦੀ ਹੈ ਵੀ ਉਹ ਆਪਦੇ ਪੱਖਬਾਜ਼ੀਆਂ ਨੂੰ ਸਰਪੰਚ ਮੈਂਬਰ ਜੋ ਹਨ ਉਹ ਦਿੰਦੇ ਆ। ਫਿਰ ਉਹ ਫਿਰ ਸਾਨੂੰ ਪਾਸੇ ਰਹਿਣ ਦਿੰਦੇ ਵੀ ਜੋ ਅਸੀਂ ਜਥੇਬੰਦ, ਸਾਡੇ ਨਾਲ ਜਨਤਾ ਫਿਰ ਕਿਉਂ ਨਹੀਂ ਜੁੜਦੀ? ਵੀ ਉਹਨਾਂ ਨੂੰ ਲਾਲਚ ਦੇ ਦਿੰਦੇ, ਉਹ ਪਾਸੇ ਰਹਿ ਜਾਂਦੇ ਆ। ਜਿਹੜੇ ਅਸੀਂ ਲੜਨ ਵਾਲੇ ਆ ਵੀ ਸਾਨੂੰ ਕੁਝ ਨਹੀਂ ਮਿਲਦਾ, ਅਸੀਂ ਉਸ ਸਮਝ ਨੂੰ ਲੈ ਕੇ ਤੁਰੇ ਆ ਵੀ ਅਸੀਂ ਲੈਣਾ ਨਹੀਂ, ਅਸੀਂ ਤਾਂ ਲੋਕਾਂ ਨੂੰ ਹੀ ਦਿਵਾਉਣਾ। ਵੀ ਜੇ ਲੋਕਾਂ ਨੂੰ ਮਿਲਦਾ ਆਪਾਂ ਇਕੱਠੇ ਹੋ ਕੇ ਲੈ ਸਕਦੇ ਆ ਤੇ ਫਿਰ ਲੋਕਾਂ ਨੂੰ ਦਵਾਈਏ। ਵੀ ਜਿਨ੍ਹਾਂ ਦੀ ਹੁਣ ਸਮਝ ਉਹ ਕਰੀ ਰੱਖਦੇ ਖੁੰਡੀ ਵੀ ਲਾਲਚ ਦੇ ਕੇ, ਵੀ ਜਦੋਂ ਪਰਿਵਾਰ ਬਹੁਤ ਗਰੀਬ ਹੈ ਫਿਰ ਉਹ ਲਾਲਚ ਤੇ ਵਿਚਾਰੇ ਕੋਈ ਤਾਂ ਕੋਈ ਆਪਦਾ ਰੁਜ਼ਗਾਰਾ ਕਰਨ, ਉਹ ਤਾਂ ਕਰਕੇ ਉਧਰ ਨੂੰ ਢਲ ਜਾਂਦੇ। ਫਿਰ ਸਾਡੇ ਨਾਲ ਪੂਰੇ ਗਰੁੱਪ ਨਹੀਂ ਬਣਦੇ। ਅਸੀਂ ਗਰੁੱਪ ਬਣਾਉਣੇ ਚਾਹੁੰਦੇ ਆ ਵੀ ਪਿੰਡ ਪਿੰਡ ਜਾਣਾ ਚਾਹੁੰਦੇ ਆ ਵੀ ਸਾਰੇ ਲੋਕ ਇਹ ਸਮਝ ਨਾਲ ਜੁੜਨ, ਸਮਝ ਨਾਲ ਜੁੜ ਕੇ ਆਪਦੇ ਹੱਕ ਲੈਣ ਸਰਕਾਰ ਤੋਂ। ਇਹ ਸਰਕਾਰ ਸਕੂਲ ਸਾਡੇ ਵਾਸਤੇ ਨਹੀਂ ਚੰਗੀ, ਇਹ ਭਲੀ ਬਾਤ ਨਹੀਂ ਰੱਖਦੀ। ਇਹ ਸਰਕਾਰਾਂ ਸਾਨੂੰ ਖੁੰਝੇ ਲਾਈ ਬੈਠੀ। ਜੋ ਮਜ਼ਦੂਰਾਂ ਨੂੰ, ਕਿਸਾਨਾਂ ਦਾ ਕੋਈ ਵੀ ਮਿਹਨਤ ਕੱਚ ਹੈ, ਜਿਵੇਂ ਨੌਕਰੀਆਂ ਹੁਣ ਤੋੜਤੀਆਂ, ਸਾਡੇ ਮਜ਼ਦੂਰਾਂ ਨੂੰ ਤਾਂ ਨੌਕਰੀ ਮਿਲਦੀ ਨਹੀਂ, ਦਿੰਦੇ ਹੀ ਨਹੀਂ। ਪੜ੍ਹਾਈ ਭਾਵੇਂ BA ਕਰੀ ਬੈਠੇ, ਨਹੀਂ ਮਿਲਦੀ। ਵੀ ਇਸ ਵਾਸਤੇ ਅਸੀਂ ਆਪਦੀ ਲੜਾਈ ਦਿੰਦੇ ਆ ਵੀ ਸਾਨੂੰ ਮਿਲੇ। ਇਸ ਸਰਕਾਰਾਂ ਨੇ ਸਾਨੂੰ ਥੱਲੇ ਲਾ ਕੇ ਰੱਖਿਆ। ਚਾਹ पी लोगे? हाँ, जो महिलाएं काम करती है खेत में, क्या वो मतलब बहुत सारा काम होता है जो पुरुष से भी बहुत ज़्यादा, मतलब वो संभालती है खेत को, लेकिन उनका जो वेतन होता है वो कम होता है, क्या ऐसा हालत है? उन बताएं। अच्छा, ਇਹ ਔਰਤਾਂ ਤੇ ਜਿਹੜਾ ਕੰਮ ਹੈ ਨਾ, ਨਾਲੇ ਤਾਂ ਖੇਤੀ ਦਾ ਕੰਮ ਵੀ ਉਹ ਜਿਹੜੀ ਦਿਹਾੜੀ ਹੈ ਘੱਟ ਤੋਂ ਘੱਟ ਮਿਲਣੀ ਹੈ, ਤੇ ਉਹ ਘਰ ਦਾ ਕੰਮ ਵੀ ਔਰਤਾਂ ਨਹੀਂ ਕਰਨਾ। ਵੀ ਵੱਡੀ ਗਿਣਤੀ ਦੇ ਵਿੱਚ ਔਰਤਾਂ ਤੇ ਜੂਲਾ ਵੱਧਦਾ ਹੈ। ਇਹ ਭਾਰ ਔਰਤਾਂ ਤੇ ਜ਼ਿਆਦਾ ਆਉਂਦਾ ਹੈ, ਮਜ਼ਦੂਰ ਔਰਤਾਂ ਤੇ। 8 ਵਜੇ ਜਾਂਦੇ ਆ ਜੀ ਤੇ ਤੜਕਾ ਥਣੇ 6 6 ਵਜੇ ਵਜੇ 7 ਵਜੇ ਛੱਡ ਅੱਠ ਹੀ ਵੱਜ ਜਾਂਦੇ ਆ। ਕੰਮ ਤੇ ਵੱਧ ਗਰਮੀ ਲੈਂਦੇ ਵੀ ਉਦੋਂ ਜਦੋਂ ਝੋਨੇ ਚੋਂ ਕੱਖ ਮਾਰਦੇ ਆ, ਗਰਮੀ ਬਹੁਤ ਹੁੰਦੀ ਆ ਉਦੋਂ। और इस प्रोटेस्ट मतलब को लेके जो 3 कानून है उसको लेके उनको क्या लगता है कि ये उनके PDS पे अफेक्ट करेगा या नहीं? ਜਿਹੜੇ 3 ਕਾਨੂੰਨ ਆ, ਤੁਹਾਨੂੰ ਇਹਦੇ ਬਾਰੇ ਕਿਵੇਂ ਲੱਗਦਾ ਵੀ ਤੁਹਾਨੂੰ ਕਿਵੇਂ ਇਫੈਕਟ ਕਰੂਗਾ, ਇਹ ਤੁਹਾਨੂੰ ਕਿਵੇਂ ਅਸਰ ਪਾ ਸਕਦਾ ਤੁਹਾਡੇ? ਸਾਡੇ ਤੇ ਅਸਰ ਜੀ ਐਂ ਪਊਗਾ ਵੀ ਪਹਿਲੀ ਗੱਲ ਤਾਂ ਜਦੋਂ ਸਰਕਾਰ ਨੇ ਕੋਈ ਚੀਜ਼ ਖਰੀਦੀ ਨਾ, ਖਰੀਦ ਨਾ ਰੱਖੀ, ਫਿਰ ਸਾਡੀ ਵੰਡ ਪ੍ਰਣਾਲੀ ਖਤਮ ਹੈ, ਜੋ ਸਾਨੂੰ ਮਾੜੀ ਮੋਟੀ ਸਹੂਲਤ ਮਿਲਦੀ ਹੈ। ਤੇ ਜਦੋਂ ਸਰਕਾਰ ਨੇ ਉਹ ਬਾਹਰਲੀਆਂ ਕੰਪਨੀਆਂ ਆਂਦੀਆਂ ਡਮਾਂਡੀਆਂ ਨੇ ਆਉਣਾ, ਤੇ ਉਹਨਾਂ ਨੇ ਵੱਡੇ ਵੱਡੇ ਫਾਰਮ ਲਾਉਣੇ ਨਾ, ਤਾਰਾਂ ਲਾਉਣੀਆਂ, ਜਾਲ ਲਾਉਣੇ ਆ, ਸਾਨੂੰ ਤਾਂ ਵੱਟ ਤੇ ਨਹੀਂ ਚੜ੍ਹਨ ਦੇਣਾ। ਆਪਦੀ ਮਸ਼ੀਨਰੀ ਲਿਆਉਣੀ ਹੈ, ਆਪਦੀ ਉਹਨਾਂ ਨੇ ਮਸ਼ੀਨਾਂ ਲਿਆਉਣੀਆਂ ਨਾ, ਆਪਦੀ ਮਰਜ਼ੀ ਦੀ ਫਸਲ ਕਰਨੀ ਹੈ, ਉਹਦੇ ਵਿੱਚ ਰੇਹ ਸਪਰੇ ਮਾੜੀ ਪਾਉਣੀ ਹੈ। ਬਿਮਾਰੀਆਂ ਦੇ ਸ਼ਿਕਾਰ ਅਸੀਂ ਇਦੋਂ ਵੱਧ ਹੋਵਾਂਗੇ। ਕਾਲਾ ਪੀਲੀਆ, TP, ਕੈਂਸਰ, ਹਾਰਟ, ਇਹ ਬਿਮਾਰੀਆਂ ਸ਼ੂਗਰ ਦੀਆਂ ਸਾਰੀਆਂ ਸਾਨੂੰ ਹੁਣ ਵੀ ਹੈਗੀਆਂ, ਤੇ ਉਦੋਂ ਇਦੋਂ ਵੀ ਵੱਧ ਬਿਮਾਰੀਆਂ ਹੋਣਗੀਆਂ ਜਦੋਂ ਹਵਾ ਪਾਣੀ 'ਚ ਬਿਮਾਰੀ ਇਹ ਫੈਲਣੀ ਹੈ। ਜਦੋਂ ਉਹ ਲਿਆਉਣਗੇ ਬੀ ਮਾੜੇ ਹੋਣਗੇ, ਰੇਹਾਂ ਸਪਰੇਹਾਂ ਮਾੜੀਆਂ ਹੋਣਗੀਆਂ, ਕਿ ਉਹਨਾਂ ਨੇ ਤਾਂ ਮੁਨਾਫਾ ਕਮਾਉਣਾ ਹੈ। ਮੁਨਾਫੇ ਦੀ ਖਾਤਰ ਉਹ ਬਹੁਤ ਕੁਝ ਕਰਨਗੇ। ਸਾਡਾ ਤਾਂ ਉਹਦੇ ਵਿੱਚ ਪੱਠਾ ਬਹਿਣਾ ਹੈ, ਸਾਨੂੰ ਕੋਈ ਕੰਮ ਨਹੀਂ ਮਿਲਣਾ ਉਹਦੇ ਵਿੱਚ। ਸਾਨੂੰ ਕਾਨੂੰਨ ਤਾਂ ਮਾੜੇ ਲੱਗਦੇ ਆ। ਸਾਨੂੰ ਤਾਂ ਜੀ ਐਂ ਲੱਗਦਾ ਹੈਗਾ ਵੀ ਹੁਣ ਅਸੀਂ ਵਿਹਲੇ ਆ, ਜਮਾਂ ਵਿਹਲੇ ਆ। ਕੋਈ ਪਸ਼ੂ ਡੰਗਰ ਪਾਲ ਲੈਂਦੇ ਆ ਵੀ ਚੱਲ ਕੋਈ ਸਾਡੀ ਧੀ ਬੇਟੀ ਦਾ ਵਿਆਹ ਹੋਊ ਤਾਂ ਅਸੀਂ 4 ਰੁਪਏ ਵੇਚ ਕੇ ਤੇ ਵੀ ਧੀ ਬੇਟੀ ਨੂੰ ਬਾਹਰੋਂ ਉਠਾ ਦਾਂਗੇ।
ਵੀ ਉਹ ਸਾਨੂੰ ਜਦੋਂ ਇਹਨਾਂ ਨੇ ਐਡੀਆਂ ਐਡੀਆਂ ਤਾਰਾਂ ਬਾਲਤੀਆਂ, ਉੱਥੇ ਜਾਨਵਰ ਨਹੀਂ ਲੰਘਣਾ ਤੇ ਸਾਨੂੰ ਨੀਰਾ ਪੱਠਾ ਤੇ ਲੱਕੜ ਬਾਲਣ ਅਸੀਂ ਕਿੱਥੋਂ ਲਿਆਵਾਂਗੇ? ਸਾਡੇ ਤੇ ਮਾਰ ਪੈਣੀ ਆ। ਅਸੀਂ ਮੁੱਲ ਦੀ ਤਾਂ ਰੋਟੀ ਨਹੀਂ ਖਾ ਸਕਦੇ ਵੀ ਬਣਾ ਕੇ 2 ਟਾਈਮਾਂ ਦੀ, ਤੇ ਲੱਕੜ ਬਾਲਣ ਮੁੱਲ ਦਾ ਕਿੱਥੋਂ ਜਿਹੜਾ ਨਰਮਾ ਚੁਗਦੇ ਆ, ਝੋਨਾ ਲਾਉਣੇ ਆ, ਇਹ ਵੀ ਸਾਡਾ ਰੁਜ਼ਗਾਰ ਆ ਜਿਹੜਾ ਇਹ ਵੀ ਜਾਊਗਾ, ਖਤਮ ਹੋ ਇਹ ਵੀ ਜਾਊਗਾ। ਸਾਡਾ ਖਤਮ ਹੋ ਜਾਊਗਾ। ਸਾਡੇ ਤੇ ਮਾਰਾਂ ਵਾਲੀਆਂ ਪੈਣੀਆਂ। ਹੁਣ ਅਸੀਂ ਨਰਮਾ ਚੁਗਦੇ ਆ, ਬਾਲਣ ਵੀ ਲਿਆਉਣੇ ਆ ਉੱਥੋਂ, ਚੁੱਕ ਕੇ ਲੱਕੜਾਂ ਲਿਆਉਣੀਆਂ ਬਾਹਰ ਚੋਂ। ਮਜ਼ਦੂਰ ਲੀजा पट्ठा ले आने हैं। ਸਾਂਝਾ ਹੈਗਾ। जो दलित परिवार है उनमें जब कोई आत्महत्या करता है तो क्या उसका नाम लिखा जाता है गवर्नमेंट, मतलब जो फार्मर सुसाइड में लिस्ट बनाती है, क्या वो फार्मर सुसाइड में उन दलित जिनके नाम पे ज़मीन नहीं होता है, क्या वो उनका नाम लिखा जाता है या नहीं लिखा जाता है ना? ਜਿਹੜੇ ਦਲਿਤ ਪਰਿਵਾਰ ਆ, ਜਦੋਂ ਇਹਨਾਂ ਚ ਕੋਈ ਸੁਸਾਈਡ ਆਤਮ ਹੱਤਿਆ ਕਰ ਲੈਂਦਾ ਹੈ, ਉਹਦਾ ਜਿਹੜਾ ਨਾਮ ਹੈ ਉਹ ਜਿਹੜੀ ਸਰਕਾਰ ਹੈ ਉਹ ਲਿਸਟ ਦੇ ਵਿੱਚ ਲਿਖਦੀ ਹੈ, ਜਿਹਦੇ ਵਿੱਚ ਜਿਵੇਂ ਕਿਸਾਨਾਂ ਦੇ ਲਿਖੇ ਜਾਂਦੇ ਆ। ਹਾਂਜੀ ਅਸੀਂ ਲਿਖਾਉਣੇ ਆ, ਦਿੱਤੇ ਆ ਲਿਖ ਕੇ। ਉਹਦੇ ਚ ਕਿਸੇ ਨੂੰ ਮੁਆਵਜ਼ਾ ਮਿਲਿਆ, ਕਿਸੇ ਨੂੰ ਹਲੇ ਨਹੀਂ ਮਿਲਿਆ। ਹਲੇ ਸਾਡੇ ਉਵੇਂ ਅਧੂਰੇ ਪਏ ਆ। 100 ਚੋਂ ਇੱਕ ਨੂੰ ਹੀ ਮਿਲਿਆ, ਨਹੀਂ ਮਿਲਿਆ ਸਾਡੇ ਪਿੰਡ, ਨਹੀਂ ਮਿਲਿਆ ਨਹੀਂ ਕਿਸੇ ਨਹੀਂ ਮਿਲਿਆ ਹੀ ਨਹੀਂ ਕਿਸੇ ਨੂੰ। इस विलेज में, इस पिंड में मतलब कितने दलित घरों में ऐसे हादसा हुआ है? ਇਹ ਪਿੰਡ ਦੇ ਵਿੱਚ ਇਹ ਕਿੰਨੇ ਇਹੋ ਜਿਹੇ ਪਰਿਵਾਰ ਹੋਣ ਦੇ ਦਲਿਤਾਂ ਦੇ ਜਿਨ੍ਹਾਂ ਦੇ ਵਿੱਚ ਆਤਮ ਹੱਤਿਆ ਹੋਈ ਆ? ਹਾਂਜੀ ਕਾਫੀ ਹੋਣਗੇ, ਲਿਸਟਾਂ ਹੈਗੀਆਂ ਆਪਣੇ ਕੋਲੇ। ਰਿਸ਼ਤਾਂ ਬਣਾਈਆਂ, ਦਿੱਤੀਆਂ ਵੀ ਆ। ਮੰਗ ਪੱਤਰ ਵੀ ਦਿੱਤੇ ਆ ਪਰ ਮਿਲਿਆ ਹੁਣ ਵੀ ਲਿਖਾ ਸਕਦੇ ਆ ਅਸੀਂ। उनका आप कैसे सहायता करते हो यूनियन होने के नाते? ਮਤਲਬ ਆ ਤੁਸੀਂ ਉਹਨਾਂ ਦੀ ਯੂਨੀਅਨ ਦੇ ਤੌਰ ਤੇ ਕਿਵੇਂ ਸਹਾਇਤਾ ਕਰਦੇ ਹੋ ਜਿੱਦਾਂ ਜਿਨ੍ਹਾਂ ਘਰ 'ਚ ਐਵੇਂ ਦਾ ਹਾਦਸਾ ਵਾਪਰ ਜਾਂਦਾ ਹੈ? ਅਸੀਂ ਜੀ ਜਦੋਂ ਇਹੋ ਜਿਹਾ ਹਾਦਸਾ ਵਾਪਰਦਾ ਹੈ, ਸਾਡੇ ਕੋਲੇ ਊਂ ਤਾਂ ਕੁਛ ਨਹੀਂ। ਅਸੀਂ ਧਰਨੇ ਮੁਜ਼ਾਹਰਿਆਂ 'ਚ ਉਹਨਾਂ ਦੀਆਂ ਗੱਲਾਂ ਲੈ ਕੇ ਜਾਂਦੇ ਆ, ਉੱਥੇ ਬੋਲਦੇ ਆ ਵੀ ਸਾਡੀ ਆਹ ਹਾਲਤ ਹੋ ਗਈ, ਐ ਹੋ ਗਿਆ, ਸਾਡੀ ਦੁਸ਼ਮਣ ਸਰਕਾਰ ਹੈ। ਇਹ ਗੱਲਾਂ ਅਸੀਂ ਸਾਰੀਆਂ ਕਹਿੰਦੇ ਆ। ਤੇ ਹੋਰ ਸਾਡੇ ਕੋਲ ਕੁਛ ਹੈ ਹੀ ਨਹੀਂ ਉਹਨਾਂ ਨੂੰ ਦੇਣ ਨੂੰ, ਵਿਚਾਰਿਆਂ ਨੂੰ। ਊਂ ਦੁੱਖ ਸੁੱਖ ਦੇ ਵਿੱਚ ਅਸੀਂ ਅੰਗ ਸੰਗ ਹੋ ਕੇ पूरा तान लाने हैं। और कर्जा के बारे में, जैसे क्या वो माइक्रो फाइनेंस से उन्होंने कर्जा लिया है या फिर किसानों से लिया है या आड़तियों से लिया है? किन से एग्जैक्टली उन्होंने अगर लिया है तो कर्जा लिया है? ਜਿਹੜਾ ਤੁਸੀਂ ਕਰਜ਼ਾ ਲੈਂਦੇ ਹੋ ਮਤਲਬ ਕਿੰਨਾ ਕੋਲ ਲੈਂਦੇ, ਜਿਵੇਂ ਮਾਈਕਰੋ ਫਾਈਨੈਂਸ ਕੰਪਨੀਆਂ ਜਾਂ ਆੜਤੀਏ ਆ ਜਾਂ ਕਿਸਾਨ ਆ? ਕਿਵੇਂ ਵੀ ਪੈਸੇ ਲੈਂਦੇ ਹੋ ਜਿਹੜਾ ਪੈਸੇ ਲੈਂਦੇ ਆ ਉਹ ਤਾਂ ਹਾਂ, ਜਿਹੜਾ ਆਹ ਕਰਜ਼ਾ ਚੱਕਿਆ ਔਰਤਾਂ ਨੇ, ਹਾਂਜੀ ਉਹ ਮੈਸਰੋ ਇਹਨਾਂ ਤੋਂ ਲਿਆ ਜਿਹੜਾ, ਉਹ ਔਰਤਾਂ ਨੂੰ ਹੀ ਮਿਲਦਾ ਤੇ ਉਹਦੀਆਂ ਔਰਤਾਂ ਹੀ ਕਿਸ਼ਤਾਂ ਭਰਦੀਆਂ ਤੇ ਔਰਤਾਂ ਚੋਂ ਹੀ ਉਹਨਾਂ ਨੂੰ ਆਗੂ ਬਣਾਇਆ ਜਾਂਦਾ। ਨਹੀਂ ਲੈਂਦੇ ਕਿੰਨਾ ਕੋਲੋਂ, ਜਿਵੇਂ ਆੜਤੀਏ ਜਾਂ ਕਿਸਾਨ ਜਾਂ ਜਿਵੇਂ ਸਾਊ? ਨਹੀਂ ਜੀ ਉਹ ਤਾਂ ਜਿਹੜੇ ਜੰਟ ਆਉਂਦੇ ਆ ਜੀ ਪਿੰਡਾਂ ਜਿਹੜੇ ਜੰਟ ਆਉਂਦੇ ਆ। ਕੰਪਨੀਆਂ ਆ ਗਈਆਂ ਉਹਨਾਂ आप माइक्रो फाइनेंस से ही लेते हो? ਕਿਸ਼ਤਾਂ ਭਰਦੇ मान लो आपने आड़तिया से लिया, ਆੜਤੀਆਂ ਤੇ ਦਿੰਦੇ ਨਹੀਂ ਮਜ਼ਦੂਰਾਂ ਨੂੰ। ਸਾਡੇ ਕੋਲ ਜਾਇਦਾਦ ਹੈ ਨਹੀਂ ਕੋਈ, ਕਾਦੇ ਪਲੂਸ ਤੇ ਦੇਵੇ ਸਾਨੂੰ। ਆੜਤੀਆਂ ਨਹੀਂ ਦਿੰਦਾ, ਕਿਸਾਨਾਂ ਤੋਂ ਫੜਦੇ ਆ। ਜੇ ਕੋਈ ਆਪਦੀ ਲੋੜ ਕਰਨੀ ਹੈ ਨਾ, ਕਿਸਾਨ ਤੋਂ ਲੈਣੇ ਆ ਕਰਜ਼ਾ, ਫਿਰ ਕਿਸਾਨ ਨੂੰ ਦਿੰਦੇ ਆ। ਆੜਤੀ ਤਾਂ ਸਾਨੂੰ ਨੇੜੇ ਨੀ ਲੱਗਣ ਦਿੰਦੇ ਵੀ ਇਹਨਾਂ ਕੋਲੇ ਕੋਈ ਜਾਇਦਾਦ ਹੀ ਨਹੀਂ, ਕਿੱਥੋਂ ਲਵਾਂਗੇ? ਮਿਹਨਤ ਕਰਕੇ ਕੌਣ ਕਿੱਥੋਂ ਲਿਆਵਾਂਗੇ? ਹੁਣ ਤਾਂ ਨਾ ਕਿਸਾਨਾਂ ਕੋਲੇ ਹੈ, ਇਹ ਜਿਹੜੇ ਮੈਟਰੋ ਕੰਪਨੀ ਵਾਲੇ ਆ, ਉਹਨਾਂ ਨੇ ਜਾਲ ਵਿਛਾਇਆ ਹੋਇਆ ਸਾਡੇ ਲੋਕਾਂ ਤੇ। ਔਰਤਾਂ ਨੂੰ ਉਹ ਦਿੰਦੇ ਆ ਲੋਨ 10,000 ਔਰਤਾਂ ਇਕੱਠੀਆਂ ਕਰਕੇ ਉਹਨਾਂ ਨੂੰ ਦਿੰਦੇ 30,000 ਦਾ ਲੋਨ ਦੇ ਦਿੰਦੇ ਆ, 25,000 ਦਾ ਦੇ ਦਿੰਦੇ ਆ, ਤੇ ਉਹਦਾ ਵਿਆਜ ਦੁੱਗਣਾ ਲੈ ਕੇ ਜਾਂਦੇ ਵੀ ਆਪ ਵੀ। ਉਹ ਜਦੋਂ ਸਰਕਾਰ ਨੂੰ ਅਸੀਂ ਇਹ ਕਹਿੰਦੇ ਆ ਵੀ ਜਦੋਂ ਇਹਨਾਂ ਵਿਚੋਲਿਆਂ ਨੂੰ ਤੁਸੀਂ ਦਿੰਨੇ ਆ ਤਾਂ ਸਾਡੇ ਲੋਕਾਂ ਨੂੰ ਸਿੱਧਾ ਇਹ ਦਿਓ ਘੱਟ ਵਿਆਜ ਤੇ। ਉਹ ਥੋੜੇ ਵਿਆਜ ਤੇ ਲੈ ਕੇ ਤੇ ਸਾਨੂੰ ਡਬਲ ਵਿਆਜ ਲਾਉਂਦੇ ਆ ਵੀ ਜਿਵੇਂ ਹੁਣ 30,000 ਦਿੱਤਾ ਤਾਂ ਸਾਨੂੰ 36 ਭਰਨਾ ਪੈਂਦਾ। ਇਹ ਗੱਲ ਹੈ ਵੀ ਦੁੱਗਣਾ ਵਿਆਜ ਆ ਫਿਰ ਸਾਨੂੰ। ਜੇ ਨਹੀਂ ਭਰਿਆ ਜਾਂਦਾ ਕਿਸੇ ਤੋਂ ਤੇ ਉਹ ਜੋ ਕੋਈ ਮੰਜਾ ਪੀੜੀ ਹੈ ਜਾਂ ਕੋਈ ਪੇਟੀ ਜਾਂ ਕੋਈ ਫਰਿੱਜ ਵਗੈਰਾ ਜਾਂ ਕੋਈ ਕੱਪੜੇ ਧੋਣ ਵਾਲੀ ਮਸ਼ੀਨ ਉਹ ਲੈ ਜਾਂਦੇ ਆ। ਉਹ ਆਪ ਚੁਕਾ ਲੈਂਦੇ, ਇੱਕ ਦੂਜੇ ਨੂੰ ਵਿੱਚ ਹੀ ਰੱਖੀਆਂ ਹੁੰਦੀਆਂ ਨੇ ਕਮੇਟੀਆਂ ਬਣਾ ਕੇ ਜਿਨ੍ਹਾਂ ਨੂੰ ਕਰਜ਼ਾ ਦਿੰਦੇ ਆ।
ਉਹ ਕਹਿ ਦਿੰਦੇ ਆ ਵੀ ਤੂੰ ਹੁਣ ਏਜੰਟ ਹੈ ਇਹਨਾਂ ਦਾ, ਵੀ ਤੂੰ ਇਹਨਾਂ ਦੇ ਘਰੋਂ ਚੁਕਾ, ਉਹਨਾਂ ਦੇ ਵਿੱਚੋਂ ਹੀ ਚੁਕਾ ਲੈਂਦੇ ਆ। ਤੇ ਉਹਨਾਂ ਦੇ ਵਿੱਚ ਲੜਾਈ ਪਾ ਲੜਾਈ ਆਪਸ ਵਿੱਚ ਲੜਾਈ ਪਵਾ ਦਿੰਦੇ ਆ ਵੀ ਨਹੀਂ ਭਰਦੀ ਤੇ ਤੂੰ ਇਹਦੇ ਏਜੰਟ ਸੀ, ਤੂੰ ਇਹਨਾਂ ਦੇ ਘਰੋਂ ਚੁਕਾ ਕੇ ਲਿਆ। ਉਹ ਇਸ ਤਰ੍ਹਾਂ ਚੁਕਾ ਲੈਂਦੇ ਆ। ਫਿਰ ਉਦੋਂ ਮੰਦਾ ਹਾਲ ਹੋ ਜਾਂਦਾ। ਹੁਣ ਕਰਜ਼ੇ ਜਿਨ੍ਹਾਂ ਨੇ ਭਰੇ ਆ, ਆ ਹੁਣ ਲੋਕਡਾਊਨ ਲਾਇਆ, ਇਹਦੇ ਵਿੱਚ ਕਿਸੇ ਤੋਂ ਨਹੀਂ ਭਰੇ, ਕੋਈ ਭਰਿਆ ਆ, ਉਹਨਾਂ ਨੇ ਉਹ ਵੀ ਖਰਚ ਕਰਕੇ ਵੀ ਭਰਿਆ ਹੀ ਨਹੀਂ। ਇਸ ਤਰ੍ਹਾਂ ਚੱਲੀ ਜਾਂਦਾ ਕੰਮ ਵੀ ਇਹਨਾਂ ਨੇ ਇਹ ਵੀ ਪੈਸਾ ਨਹੀਂ ਦਿੱਤਾ ਕਿਸੇ ਨੂੰ, ਐਂ ਕਰਦੇ ਆ। ਦੋ ਤਾਂ ਵਾਰ-ਵਾਰ ਆਉਂਦੇ ਆ, ਮੰਗਣ ਆਉਂਦੇ ਆ ਵੀ ਸਾਨੂੰ ਉਹ ਭਰੋ ਤੁਸੀਂ। ਲਾਕਡਾਊਨ ਦੇ ਵਿੱਚ ਨਾ ਤਾਂ ਸਰਕਾਰ ਨੇ ਬਾਂਹ ਫੜੀ ਹੈ ਤੇ ਨਾ ਹੀ ਇੱਕਦਮ ਲਾਕਡਾਊਨ ਲਾਇਆ, ਕੋਈ ਪਤਾ ਨਹੀਂ ਸੀ। ਤੇ ਸਰਕਾਰਾਂ ਨੇ ਵੀ ਤੇ ਕੁੱਟ-ਕੁੱਟ ਕੇ ਸਮਾਂ ਸਾਡੇ ਮਜ਼ਦੂਰਾਂ ਨੂੰ, ਜਿਹੜੇ ਪ੍ਰਵਾਸੀ ਮਜ਼ਦੂਰ ਸੀਗੇ ਕੰਮਕਾਰ ਕਰਨ ਆਏ ਜਾਂ ਯੂਪੀ ਦੇ ਜਾਂ ਬਿਹਾਰ ਦੇ ਕਿਤੋਂ ਦੇ ਵੀ ਸੀ, ਉਹਨਾਂ ਨੂੰ ਕੱਢਿਆ ਗਿਆ ਤੇ ਰਾਹਾਂ 'ਚ ਕਟਾਪਾ ਚਾੜਿਆ ਗਿਆ। ਕੁੱਟ-ਕੁੱਟ ਕੇ ਨੱਕ ਨਾਲ ਲਕੀਰਾਂ ਕਢਾਈਆਂ, ਮੁਰਗੇ ਬਣਾਏ ਐ। ਵੀ ਸਾਡੀ ਤਾਂ ਐਡੀ ਮੰਦੀ ਹਾਲਤ ਸੀ ਲਾਕਡਾਊਨ ਦੇ ਅੰਦਰ ਵੀ, ਕੰਮ ਕਰਨ ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ ਸੀ ਆ ਕੇ। एक लास्ट क्वेश्चन कि जो उनका काम होता है, जैसे अगर वो रुई का खेती करते हैं तो रुई की मजदूरी के लिए क्या अलग पैसे मिलता है और गेहूं का मजदूरी करने के लिए अलग पैसा मिलता है? और हाँ, ਜਦੋਂ ਤੁਸੀਂ ਨਰਮੇ ਦੇ ਵਿੱਚ ਜਾਂਦੇ ਹੋ ਕੰਮ ਕਰ ਨਰਮੇ ਦਾ ਹਨਾ, ਉਦੋਂ ਜਿਹੜੇ ਤੁਹਾਨੂੰ ਪੈਸੇ ਮਿਲਦੇ ਆ, ਜਾਂ ਜਦੋਂ ਤੁਸੀਂ ਦੂਜੀਆਂ ਫਸਲਾਂ ਜਿਵੇਂ ਝੋਨੇ ਦਾ, ਕਣਕ ਦਾ, ਉਦੋਂ ਇਹਦੇ ਵਿੱਚ ਫਰਕ ਹੁੰਦਾ ਪੈਸਿਆਂ ਦਾ ਜਾਂ ਸੇਮ ਹੀ ਮਿਲਦੇ ਆ ਜੀ? ਨਹੀਂ ਜੀ, ਇਹਦੇ 'ਚ ਇਹ ਸੇਮ ਵੀ ਮਿਲਦੇ ਆ, ਸੇਮ ਮਿਲਦੇ ਆ ਤੇ ਉਹਦੇ ਨਾਲ ਹੀ ਸਾਡਾ ਰੁਜ਼ਗਾਰ ਤੁਰਦਾ। ਨਹੀਂ ਪੈਸੇ ਜਦੋਂ ਤੁਸੀਂ ਨਰਮੇ ਦੇ ਇਹ ਚਗਾਈ ਕਰ ਲੈਣੇ ਆ ਅਸੀਂ ਹਾਂਜੀ ਵੀ 4 ਰੁਪਏ ਪਸੇਰੀ, ਹਾਂਜੀ ਵੀ ਜਾਂ 4 ਰੁਪਏ ਵੀ ਪਸੇਰੀ ਦੇ ਹਿਸਾਬ ਨਾਲ ਕਿੰਨੇ ਬਣਦੇ ਹੁੰਦੇ ਆ। ਹਾਂਜੀ, ਜਿਹੜੇ ਨਹੀਂ ਤੁਸੀਂ ਉਹ ਜਿਹੜੇ ਨਰਮੇ ਤੋਂ ਜਿਹੜੀ ਤੁਹਾਨੂੰ ਆਮਦਨ ਹੁੰਦੀ ਆ ਨਰਮੇ ਦੀ ਲੇਬਰ ਤੋਂ, ਜਦੋਂ ਤੁਸੀਂ ਦੂਜੀਆਂ ਜਿਵੇਂ ਝੋਨਾ ਜਾਂ ਕਣਕ ਉਹਦੀ ਲੇਬਰ ਦੇ ਜਦੋਂ ਜਾਂਦੇ ਹੋ, ਇਹਦੇ ਵਿੱਚ ਪੈਸੇ ਬਰਾਬਰ ਹੀ ਬਣਦੇ ਆ ਜਾਂ ਇਹਨਾਂ 'ਚ ਫਰਕ ਹੁੰਦਾ? ਉਹਦਾ ਕਿੰਨਾ ਦਾ ਹਿਸਾਬ ਠੇਕੇ ਦੇ ਹਿਸਾਬ ਨਾਲ ਹੁੰਦਾ ਵੀ ਕਿੰਨੀ ਔਸਤ ਪਾ ਕੇ ਅਸੀਂ ਖਿੱਚਦਾ ਕੰਮ ਕਰਕੇ ਵੱਧ ਪਾ ਲੈਂਦੇ ਨਰਮੇ ਦਾ ਆਇਆ ਹੁੰਦਾ ਵੀ ਜਿੰਨਾ ਕੁ ਅਸੀਂ ਜੋੜਨਾ ਚਾਹੁੰਦੇ ਆ ਪੂਰੇ ਜੋ ਉਹਨਾਂ ਕਿ ਸਾਨੂੰ ਮਿਹਨਤ ਮਿਲਦੀ ਆ। ਐ ਨਹੀਂ ਹੈਗਾਗਾ ਵੀ ਇਹਦੇ ਚ ਪੱਕੀ ਰੱਖੀ ਹੋਵੇ, ਵੀ ਪੱਕੀ ਨਹੀਂ ਹੈਗੀ ਉਹ ਤਾਂ ਆਪਦੀ ਹਿੰਮਤ ਹੈ। ਆਪਦੀ ਝੋਨੇ ਦੀ ਵੀ ਇਹੀ ਗੱਲ ਹੈ ਵੀ ਝੋਨਾ ਲਾਉਣੇ ਜਦੋਂ ਕਿੱਲਾ ਲਾਵਾਂਗੇ, ਕਿੱਲੇ ਦੀ ਜਿਹੜੀ ਕਿੱਲੇ ਦੇ ਮਕਾ ਕੇ ਪੈਸੇ ਦਿੰਦੇ ਆ ਉਹ, ਕਿੱਲੇ ਦੇ ਵੀ ਜਿੰਨਾ ਕੁ ਅਸੀਂ ਲਾਉਣੇ ਆ ਉਨੀ ਕੁ ਮਿਹਨਤ ਅਸੀਂ ਆਪਦੀ ਹਿੰਮਤ ਨਾਲ ਵੱਧ ਪਾ ਲਈਏ ਤੇ ਭਲਾ ਘੱਟ ਪਾ ਲਈਏ। ਇਹ ਹੈ, ਵੱਧ ਨਹੀਂ ਮਿਲਦਾ। ठीक है। अगर उन्हें कुछ अपने तरफ से रखना हो तो ਤੁਸੀਂ ਕੁਝ ਆਪਣੇ ਵੱਲੋਂ ਦੱਸਣਾ ਚਾਹੁੰਦੇ ਹੋ ਜਾਂ ਬੋਲਣਾ ਚਾਹੁੰਦੇ ਹੋ ਤਾਂ ਬੋਲ ਸਕਦੇ ਹੋ। ਅਸੀਂ ਆਪਣੇ ਵੱਲੋਂ ਤਾਂ ਸਾਡਾ ਇਹ ਆ ਜੀ ਵੀ ਅਸੀਂ ਐਡੀ ਮਜ਼ਦੂਰਾਂ ਦੀ ਜਿਹੜੀ ਹਾਲਤ ਮਾੜੀ ਆ, ਅਸੀਂ ਸਰਕਾਰ ਨੂੰ ਕਹਿੰਦੇ ਰਹੇ ਆ ਵੀ ਜਿਹੜੇ ਸਾਡੇ ਕਾਨੂੰਨ ਆ ਮਜ਼ਦੂਰਾਂ ਲਈ ਉਹ ਸਾਡੇ ਪੂਰੇ ਦੇ ਪੂਰੇ ਸਾਨੂੰ ਮਿਲਣ ਤਾਂ ਕੁਛ ਸਾਡੀ ਜ਼ਿੰਦਗੀ ਦਾ ਸੁਧਾਰ ਹੋਵੇ। ਨਹੀਂ ਤਾਂ ਫਿਰ ਜਿਹੜਾ ਅਜੇ ਨਹੀਂ ਕੁਛ ਦੇਣਾ ਤੁਸੀਂ ਤਾਂ ਜਿਹੜਾ 17 ਏਕੜ ਦਾ ਤੁਸੀਂ ਨੱਪੀ ਬੈਠੇ ਕਾਨੂੰਨ ਉਹ ਲਾਗੂ ਕਰ ਦਿਓ। ਤਾਂ ਇਹ ਕੋਈ ਸਾਡੀ ਗੱਲ ਨਹੀਂ ਸੁਣ ਰਹੇਗੇ। ਅਸੀਂ ਵਾਰ-ਵਾਰ ਕਿੰਨੇ 19-20 ਵਰੇ ਹੋ ਗਏ ਇੱਥੇ ਜਥੇਬੰਦੀ ਬਣੀ ਨੂੰ, ਅਸੀਂ ਉਦੋਂ ਦੇ ਹੀ ਇਹ ਸੰਘਰਸ਼ ਕਰੀ ਜਾਂਦੇ ਹਾਂ ਵੀ ਫਿਰ ਸਾਨੂੰ ਪੈਨਸ਼ਨਾਂ ਦੀ ਤੇ ਕਾਸੇ ਦੀ ਲੋੜ ਹੀ ਨਹੀਂ ਪੈਂਦੀ। ਫਿਰ ਸਾਨੂੰ ਜੇ 17 ਏਕੜ ਲਾਗੂ ਕਰ ਦੇਣ ਤਾਂ ਫਿਰ ਸਾਡਾ ਇਹਦੇ ਵਿੱਚ ਹੀ ਆ ਜਾਂਦਾ। ਪੈਨਸ਼ਨਾਂ ਮੰਗੀਏ, ਫਿਰ ਅਸੀਂ ਨਾ ਕਿਸੇ ਤੋਂ ਆਟਾ ਦਾਲ ਮੰਗੀਏ, ਨਾ ਪੈਨਸ਼ਨਾਂ ਸਾਨੂੰ ਮੰਗੀਏ, ਦਾਣਾ ਨਾ ਪੱਕਾ ਖਾਣ ਨੂੰ ਹੋ ਜਾ ਜਿਹੜੀ ਅੱਗੇ ਕਣਕ ਮਿਲਦੀ ਸੀ ਸਾਨੂੰ, ਇਹ ਅੱਗੇ ਮਹੀਨੇ ਦੇ ਮਹੀਨੇ ਦਿੰਦੇ ਹੁੰਦੇ ਸੀਗੇ, ਹੁਣ 6 ਮਹੀਨਿਆਂ ਤੋਂ ਕਣਕ ਮਿਲਦੀ ਆ ਉਹ। ਛੀ ਦੇ ਬਜਾਏ 10 5 ਕਿਲੋ ਜੀ ਦੀ, ਹਾਂ 5 ਕਿਲੋ ਜੀ ਦੀ ਮਿਲਦੀ ਹੈ, ਜਿਵੇਂ ਚੋਗਾ ਪਾਉਂਦੇ ਆ ਇਹ ਜਨੌਰਾਂ ਨੂੰ। ਇਹਨਾਂ ਦਾ ਜਾਨਵਰ ਚੋਗਾ 5 ਕਿਲੋ ਪਹਿਲਾਂ ਸਾਨੂੰ ਮਿਲਦੀ ਹੁੰਦੀ ਸੀ, ਖੰਡ ਵੀ ਮਿਲਦੀ ਸੀਗੀ ਤੇ ਤੇਲ ਵੀ ਮਿਲਦਾ ਸੀ, ਮਿੱਟੀ ਦਾ ਕੱਪੜਾ ਵੀ ਮਿਲਦਾ ਸੀਗਾ, ਕਿੰਨੀਆਂ ਸਹੂਲਤਾਂ ਮਿਲਦੀਆਂ ਸੀ, ਸਾਰੀਆਂ ਇਹਨਾਂ ਨੇ ਬੰਦ ਕਰਤੀਆਂ। ਅਸੀਂ ਆਪਦੇ ਵੱਲੋਂ ਇਹ ਕਹਿਣਾ ਚਾਹੁੰਦੇ ਆ ਵੀ ਸਾਡਾ ਜਿਹੜਾ ਸਰਕਾਰੀ ਅਦਾਰਾ ਵੰਡ ਪ੍ਰਣਾਲੀ ਹੈ ਇਹ ਪੂਰੀ ਦੀ ਪੂਰੀ ਚੱਲਦੀ ਰਹੇ ਤੇ 17 ਏਕੜ ਦਾ ਕਾਨੂੰਨ ਲਾਗੂ ਹੋਵੇ। ਸਾਨੂੰ ਫੇਰ ਸਾਡੀ ਜ਼ਿੰਦਗੀ ਬਦਲ ਜਾ ਸਕਦੀ ਹੈ, ਨਹੀਂ ਸਾਡੀ ਜ਼ਿੰਦਗੀ ਦਾ ਕੋਈ ਹਾਲ ਨਹੀਂ, ਬਦਲੀ ਨਹੀਂ ਜਾ ਸਕਦੀ। ਵੱਧ ਤੋਂ ਵੱਧ ਸਾਡੀ ਵੱਡੀ ਮੰਗ ਇਹੀ ਹੈ 17 ਏਕੜ ਦਾ ਕਾਨੂੰਨ ਲਾਗੂ ਹੋਵੇ। ਇਹਦੇ ਵਿੱਚ ਭਗਤ ਸਿੰਘ ਹੋਰੀ ਫਾਂਸੀਆਂ ਤੇ ਚੜੇ ਨੇ, ਉਹਨਾਂ ਦਾ ਕੋਈ ਘਰੇਲੂ ਰੌਲਾ ਨਹੀਂ ਸੀ, ਉਹਨਾਂ ਦਾ ਇਹੀ ਰੌਲਾ ਸੀ ਵੀ ਸਾਡਾ ਕੋਈ ਲੁੱਟਿਆ ਨਾ ਜਾਵੇ, ਕੋਈ ਕੁੱਟਿਆ ਨਾ ਜਾਵੇ, ਕੋਈ ਨੰਗਾ ਨਾ ਹੋਵੇ, ਕੋਈ ਭੁੱਖਾ ਨਾ ਹੋਵੇ। ਸਾਡੀ ਮੰਗ ਇਹ ਬਹੁਤ ਜ਼ੋਰਦਾਰ ਵੱਡੀ ਹੈ, 17 ਏਕੜ ਦਾ ਕਾਨੂੰਨ ਲਾਗੂ ਕਰਨਾ। ਇਹ ਸਰਕਾਰ ਨੂੰ ਮੰਗ ਹੈ ਸਾਡੀ ਆਪਦੇ ਵੱਲੋਂ। ਦੂਜਾ ਇਹ ਹੈ ਵੀ ਜੋ ਸਾਡੇ ਬੱਚੇ ਹੁਣ ਪੜ੍ਹੇ ਲਿਖੇ ਆ ਉਹਨਾਂ ਨੂੰ ਸਹੂਲਤਾਂ ਮਿਲਣ, ਉਹਨਾਂ ਨੂੰ ਨੌਕਰੀਆਂ, ਰੁਜ਼ਗਾਰ ਭੱਤਾ ਉਹਨਾਂ ਨੂੰ ਮਿਲਣਾ ਚਾਹੀਦਾ, ਉਹ ਕੋਈ ਇੱਥੇ ਨਹੀਂ ਮਿਲਦਾ। ਪੜ੍ਹੇ ਲਿਖੇ ਬੱਚੇ ਐ, ਸਾਡੀਆਂ ਭੈਣਾਂ ਧੀਆਂ,
ਉਹ ਪੜੀਆਂ ਲਿਖੀਆਂ ਕੁਝ ਨਹੀਂ ਮਿਲਦਾ। ਹੁਣ ਸਾਡੇ ਕੁੜੀਆਂ 12ਵੀਂ ਚ ਪੜ੍ਹਦੀਆਂ, ਉਹਨਾਂ ਤੋਂ 2500 ਰੁਪਇਆ ਤਾਂ ਭਰਵਾ ਲਿਆ, ਨਾ ਇਹ ਪੜ੍ਹਾਈ ਨਹੀਂ ਕਰੀ ਇਸ ਸਾਲ ਚ, ਜਮਾ ਘਰੇ ਬੈਠੇ ਆ। ਤੇ ਹਜੇ ਆਦੇ ਕੱਲ ਮਾਸਟਰ ਕਿ 150 ਹੋਰ ਲਿਆਉਣਾ ਸੀਗਾ, ਉਹਦੇ ਕੋਈ ਨਹੀਂ ਜੀ ਸਾਡੇ ਕੋਲੇ ਹੈ ਨਹੀਂ, ਦੇ ਦਿਆਂਗੇ 2-4 ਦਿਨਾਂ ਚ ਕਰਕੇ। ਤੇ ਇੰਨੇ ਭਰਾ ਲਏ ਪੈਸੇ ਇਦੋਂ ਪਹਿਲਾਂ। ਇਹ ਸਰਕਾਰਾਂ ਨੇ ਸਾਰਾ ਸਾਡੇ ਇਹ ਤੋਂ ਸਰਕਾਰੀ ਫਿਰ ਸਕੂਲ ਕਾਹਦੇ ਆ ਜਦੋਂ ਸਾਥੋਂ ਬਿਨਾਂ ਪੜ੍ਹਾਈ ਤੋਂ 2500 ਤਾਂ ਭਰਾ ਲੈ ਇਦੋਂ ਪਹਿਲਾਂ। ਤੇ ਸਾਨੂੰ ਰੋਟੀ ਸਾਰੀਆਂ ਕੁੱਲ ਮਿਲਾ ਕੇ ਗੱਲਾਂ ਦੇਖੀਏ, ਸਾਨੂੰ ਤਾਂ ਰਾਜ ਪ੍ਰਬੰਧ ਹੀ ਬਹੁਤ ਮਾੜਾ ਲੱਗਦਾ ਹੈ। ਜੇ ਰਾਜ ਪ੍ਰਬੰਧ ਹੀ ਬਦਲਿਆ ਜਾਵੇ ਨਾ ਤਾਂ ਲੋਕਾਂ ਦੀ ਸੌਖੀ ਜ਼ਿੰਦਗੀ ਹੋਵੇ। ਬਦਲਿਆ ਕਿਉਂ ਜਾਊ? ਜਿਵੇਂ ਲੋਕ ਇਕੱਠੇ ਹੋਣਗੇ। ਇਹ ਇਕੱਲੀ ਸਾਡੇ ਮਜ਼ਦੂਰਾਂ ਦੀ ਮਾਰ ਨਹੀਂ, ਮਾਸਟਰਾਂ ਤੇ ਵੀ ਹੈ। ਅਧਿਆਪਕ ਜਦੋਂ ਲੜਦੇ ਆ ਉਹ ਵੀ ਕੁੱਟੇ ਜਾਂਦੇ ਆ, ਉਹਨਾਂ ਦੀਆਂ ਆਂਗਣਵਾੜੀ ਵਾਲੀਆਂ ਦੀਆਂ ਵੀ ਗੁੱਤਾਂ ਪੱਟੀਆਂ ਜਾਂਦੀਆਂ ਨੇ। ਵੀ ਇਹ ਕੋਈ ਰਾਜ ਹੈ? ਇਹ ਸਾਨੂੰ ਵੀ ਜਮਹੂਰੀ ਹੱਕ ਕਹਿੰਦੇ ਨਾ, ਫਿਰ ਇਹਦੇ ਵਿੱਚ ਜਮਹੂਰੀ ਹੱਕ ਕਿਹੜਾ ਹੈਗਾ? ਜਦੋਂ ਕੋਈ ਹੱਕ ਦੀ ਗੱਲ ਕਰਦਾ ਹੈ ਉੱਥੇ ਲਾਠੀਆਂ ਤੇ ਗੋਲੀਆਂ ਭਰਾਈਆਂ ਜਾਂਦੀਆਂ ਨੇ। ਹੁਣ ਕਿਸਾਨ ਬੈਠੇ ਆ ਅੰਦੋਲਨ ਤੇ, ਕੀ ਉਹਨਾਂ ਦੀ ਗੱਲ ਗਲਤ ਹੈ? ਬਿਲਕੁਲ ਸਹੀ ਹੈ। ਇਹ ਮੰਨ ਨਹੀਂ ਰਹੇ ਤਾਂ ਸਤੋਮਸ ਨਹੀਂ ਹੁੰਦੇ। ਕੀ ਫਿਰ ਇਹ ਵੋਟਾਂ ਪਾ ਕੇ ਬਣਾਏ ਤਾਂ ਆਪਣੇ ਲੋਕਾਂ ਨੇ ਹੈ। ਤੇ ਜੇ ਇਹ ਲੋਕਾਂ ਦੀ ਗੱਲ ਹੀ ਨਹੀਂ ਮੰਨਦੇ ਤੇ ਫਿਰ ਇਸ ਰਾਜ ਨੂੰ ਕੀ ਫੋੜੇ ਤੇ ਲਾਉਣਾ ਰਗੜ ਕੇ? ਸਾਨੂੰ ਰਾਜ ਪ੍ਰਬੰਧ ਵੀ ਬਹੁਤ ਮਾੜਾ ਉਹ ਕਹੀ ਜਾਂਦੇ ਆ ਵੀ ਆਪਾਂ ਕਿਸਾਨਾਂ ਦੇ ਰਾਏ ਨਾਲ ਕਰਿਆ ਕੰਮ। ਵੀ ਜਦੋਂ ਕਿਸਾਨਾਂ ਨੂੰ ਪੁੱਛਿਆ ਹੀ ਨਹੀਂ, ਫਿਰ ਕਿਸਾਨਾਂ ਦੇ ਮਾਫਕ ਨਹੀਂ ਸੀ, ਫਿਰ ਕਿਸਾਨ ਉੱਥੇ ਕਿਉਂ ਗਏ? ਕਿਸਾਨਾਂ ਨੂੰ ਪੁੱਛਿਆ ਜਾਂਦਾ ਤੇ ਫਿਰ ਕਿਸਾਨ ਕਿਉਂ ਬਹਿੰਦੇ ਉੱਥੇ? ਕਿਸੇ ਨੂੰ ਪੁੱਛਿਆ ਨਹੀਂ, ਆਪਦੀ ਰਾਏ ਨਾਲ ਉਹਨਾਂ ਨੇ ਸਾਰਾ ਗੁੰਦਣਾ ਗੁੰਦ ਕੇ ਤੇ ਆਪਦਾ ਪ੍ਰਬੰਧ ਚਾਲੂ ਕਰਤਾ। ਤੇ ਹੁਣ ਇਹ ਮਗਰੋਂ ਕਹੀ ਜਾਂਦੇ ਵੀ ਇਹਨਾਂ ਦੀ ਸਹਿਮਤੀ ਨਾਲ ਸਾਰਾ ਕੁਝ ਹੋਇਆ। ਸਹਿਮਤੀ ਨਾਲ ਹੁੰਦਾ ਤਾਂ ਫਿਰ ਇੰਨਾ ਕੁਝ ਅੱਜ ਕਿਉਂ ਹੁੰਦਾ ਉੱਥੇ? ਕਿਉਂ ਲੋਕ ਜਾਂਦੇ ਇੰਨੀ ਠੰਡ 'ਚ ਪਾਲੇ 'ਚ ਮਰਦੇ? ਸਾਡਾ ਸਾਰਾ ਉਹਨਾਂ ਦੇ ਨਾਲ ਹੀ, ਸਾਡਾ ਵੀ ਉਹਦੇ ਨਾਲ ਹੀ ਹੈ। ਅਸੀਂ ਉਹਨਾਂ ਦੇ ਨਾਲ ਜਿਆਦੇ ਜ਼ਿੰਦਗੀ ਦੁੱਬਰ ਹੈ ਮਜ਼ਦੂਰਾਂ ਦੀ। ਤਾਂ ਕਿਸਾਨਾਂ ਕੋਲੇ ਤੇ 2 ਕਿੱਲੇ ਕਿੱਲਾ ਹੈ ਜ਼ਮੀਨਾਂ, ਪਰ ਸਾਡੇ ਕੋਲੇ ਓੜਾ ਵੀ ਨਹੀਂ ਇਸ ਟਾਈਮ। ਕੀ ਕਰਨਾ? ਜਦੋਂ ਓੜਾ ਵੀ ਉਹਨਾਂ ਦੇ ਨਾਲ ਹੀ ਹੈ। ਤੇ ਅਸੀਂ ਤਾਂ ਹੁਣ ਕੀ ਕਰਾਂਗੇ ਜੀ? ਤਾਂ ਪੂਰੇ ਸਤਾਏ ਹੋਏ ਆ ਸਰਕਾਰਾਂ ਦੇ। ਅਸੀਂ ਵੋਟਾਂ ਵਾਲਿਆਂ ਨੂੰ ਵੀ ਨਹੀਂ ਵੜਨ ਦਿੰਦੇ, ਅਸੀਂ ਵੋਟਾਂ ਆਪ ਵੀ ਨਹੀਂ ਪਾਉਂਦੇ। ਅਸੀਂ ਜੇ ਨਾ ਇਹ ਅੰਦੋਲਨ ਕਿਸੇ ਪਾਸੇ ਸਿਰੇ ਲੱਗਾ, ਅਸੀਂ ਵੱਧ ਗਿਣਤੀ 'ਚ ਜਾ ਕੇ ਉਹਦੀ ਹਿੱਕ ਤੇ ਬੈਠਾਂਗੇ। ਸਾਰੇ ਜਾਵਾਂਗੇ, ਅਸੀਂ ਵੀ ਬਰਾਬਰ ਹੀ ਜਿੰਦੇ ਬੈਠਾਂਗੇ। ਲਾ ਦਿਆਂ ਘਰਾਂ 'ਚ। ਅਸੀਂ ਕੀ ਕਰਨਾ? ਭੁੱਖੇ ਤਾਂ ਉੱਥੇ ਸਾਨੂੰ ਖਾਣ ਨੂੰ ਮਿਲੂਗਾ ਸਭ ਕੁਝ। ਜਿਹੜਾ ਕਿਸਾਨ ਕਰਦੇ ਆ ਖਾਣ ਪੀਣ ਨੂੰ, ਸਾਨੂੰ ਉਹਨਾਂ ਦੇ ਨਾਲ ਤਾਂ ਮਿਲੂਗਾ ਨਾ। ਅਸੀਂ ਘਰਾਂ 'ਚ ਕੀ ਆ ਪਾਟੀ ਲੀਡ ਪਾਈ ਬੈਠੇ ਆ, ਗੋਡੇ ਦੁਖਦੇ ਆ, ਕੋਈ ਹਾਲ ਨਹੀਂਗਾ। ਘਰਾਂ 'ਚ ਅਸੀਂ ਕਰਾਂਗੇ ਕੀ? ਰੋਗੀ ਹੋਏ ਪਏ ਸਾਡੇ ਤੁਰਿਆ ਨਹੀਂ ਜਾਂਦਾ। ਕੱਲਿਆਂ ਤੇ ਮਾੜੇ ਨਹੀਂ, ਬਿਜਲੀ ਮੁਲਾਜ਼ਮਾਂ ਤੇ ਵੀ ਹੈ, ਮਾਸਟਰਾਂ ਤੇ ਵੀ ਹੈ, ਡਾਕਟਰਾਂ ਤੇ ਵੀ ਹੈ, ਕੁੱਲ ਤਬਕੇ ਤੇ ਆ, ਰੇੜੀ ਫੇੜੀ ਵਾਲਿਆਂ ਤੇ ਸਭ ਤੇ ਹੀ ਹੈ। ਇਹ ਕੁੱਲ ਹਾਲਤ ਮਾੜੀ ਹੈ, ਕੁੱਲ ਹਾਲਤ ਮਾੜੀ ਹੈ। ਤੇ ਫਿਰ ਮੋਦੀ ਹੋਰੀ ਵੱਡੇ ਬਣੇ, ਆਨੀ ਦਵਾਨੀ ਵੱਡੇ ਬਣੇ ਬੈਠੇ ਨੇ। ਉਹਨਾਂ ਦੀ ਫਿਰ ਇੰਨੀ ਦੁਨੀਆ ਦਾ ਪਤਾ ਨਹੀਂ ਲੱਗਦਾ ਇਹਨਾਂ ਨੂੰ। ਉਹਨਾਂ ਦੀ ਆਪਦੀ ਚੱਲ ਗਈ ਵੀ ਅਸੀਂ ਆਪਦੀ ਮੱਥ ਕੇ ਗੱਲ ਤੇ ਧਰਦੀ ਏ। ਤੇ ਸਾਡੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਬਣਾਇਆ ਉਹਨਾਂ ਦੀ ਕੋਈ ਗੱਲ ਨਹੀਂ ਅੱਗੇ ਆ। ਮਰਦੇ ਆ ਜੀ, ਰੋਟੀ ਨਹੀਂ ਉਹਨਾਂ ਕੋਲੇ ਤਾਂ ਪੈਸਾ ਇੱਕ ਪਾਸੇ ਜਹਾਜ਼ਾਂ ਦੇ ਉਸੇ ਨੂੰ ਹੀ ਇਹ ਆ ਸਾਡਾ ਜਿਹੜਾ ਇੱਥੋਂ ਦਾ ਮੰਤਰੀ ਹੈ ਕਿ ਇਹ ਪ੍ਰਧਾਨ, ਉਹ ਡਾਨੀਆਂ ਮਾਨੀਆਂ ਨੂੰ ਦੇ ਰਿਹਾ ਸਾਡੇ ਮੂੰਹ 'ਚ ਖੋ ਕੇ। ਕਿਸਾਨਾਂ ਮਜ਼ਦੂਰਾਂ ਦੇ ਜੋ ਮਿਹਨਤ ਕਰਦਾ ਤਬਕਾ ਇੱਥੇ ਉਹ ਖੋ